Rule number two. सब में जो जोत है सोए दिस दे जानन सब में जानन होए Sit down. प्यारे विद्यार्थियों जिवें कि तुसी जानदे हो साडे कॉलेज दा सालाना फंक्शन होण जा रहा है बहुत सारे विद्यार्थी अपनी अपनी आइटमा पेश करनगे शमशेर सिंह सर की गल मैनू पता लग्या है कि तू कोई आइटम पेश नहीं कर रहा बस सर एवें दिल ही नहीं मानदा दिल मानदा नहीं कि दिल गवाई बैठे हो दिल
दिल तो किसी के कदमों में रख दिता है सर, जिस के कदमों में रखे है ना ही तो ठोकर मारदा है ते ना ही गालां लाउंदा है सर। साडे लई ना सही, उसी की खातर ही पार्टिसिपेट कर ला शेरिया। मोनी मैं जानता हूं तू मैनू बहुत नफरत कर दी, पर कतक जितते आखिर प्यार दी ही होनी, उसे नफरत करके तू सलाने जलसे विच नहीं आना, क्योंकि तेरी नफरत तेरे कदमों नू रोकेगी ते मेरा प्यार तैनू आने लई मजबूर कर दे तेरा शेर। जंग नैना दी करा दे नीवियां पाके नसार, एक बारी मुस्करा दे नीवियां पाके नसार, मैं भिखारी तेरे दर से दिल तेरा मंगदा पिया, पा दे नीवियां पा के ना सार। तेरे नाल बसदा जहान सजना मेरा, तेरे नाल बसदा जहान सजना, जहान सजना, जहान सजना, जहान सजना, जहान सजना। शिकारे सदा फुसना दा चंदना, प्यार दी किताब खोल रख इनू बंद ना, मारे लिए शिकारे सदा फुसना दा चंदना, प्यार दी किताब खोल रख इनू बंद ना, सरा मेरे वल कर खाद्यान सजना मेरा, तेरे नाल वसदा जहान सजना मेरा, तेरे नाल वसदा जहान सजना। आसां दे ना रुक सुख जान हर पदेवे, दिल दी आवाज सुन रहना भरे परे वे, आसां दे ना रुक सुख जान हर परे वे, मेरी तेरे बिना जिंदगी वीरान सजना मेरा, तेरे नाल बसदा जहान सजना मेरा, तेरे नाल बसदा जहान सजना।
मार कोई तीर तू खाली तलिया ते खिंच प्यार दी लकीर तू नैना दी कवान विच मार कोई तीर तू खाली तलिया ते खिंच प्यार दी लकीर तू मेरी बेनती है कर परवान सजना मेरा तेरे नाल बसदा जहान सजना मेरा तेरे नाल बसदा जहान सजना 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 प्लीज सिट डाउन थैंक यू सर शमशेर सिंह सर तेरी छुट्टी मैं रिजेक्ट कर दी सी पर हूँ तेरे काम की जरूरत वेखद हो 8 दिन की छुट्टी सैंक्शन कर रहा थैंक यू सर तुम्हें पता है ऑफिसर स्टेट बहुत साड़ी पुअर है और साड़ा प्रैक्टिस कैंप भी आ रहा है इस करके नो फर्दर एक्सटेंशन प्लीज थैंक यू ओके थैंक यू वेरी मच सर ऑल द बेस्ट गुड डे सर May I come in, sir? Yes. Sir? Please, sit down. Oh, ते तुसी हो, जिड़े साड़े स्कूल विच पंजाबी दे अध्यापक लिए अपॉइंट होए हो. जी, sir. Most welcome. मैं अपने वालों, ते अपने स्टाफ वालों, ए स्कूल दे विच तुहानू जिया या कहना. Thank you, sir. Sir, मैं यकीन तो नहीं है कि तुहानू कदी शिकायत दा मौका नहीं आएगा. Sir, मैं कदों तो ज्वाइन कर सकदी हाँ? तुसी कल तो ये स्कूल दे विच हाजर हो जाओ थैंक यू सर है मून इस पिंड विच नहीं यार ए मुड़ी नहीं हो सकती चल आपा की लें अपने पिंड वाले चौधरी बघेल सिंह बगे दी सज्जी बाह अमरू अमर सिंह चपना कित्थे चलिया ओए आ जाओ रे ओए सुन जा मलाट नु चलने आ कमाल है तो बस जानी भी आ और मैं ते फोटो खिचान नु बैठे अज चपड़ा कल्ला ही थी ना कदू किथे आ ओ मलाट नु गया मालन अच्छा। पतंदर बढ़िया ही नहीं हले तक ओनु मैं चलने आ मैं ओए तू होर सुना की हाल है रब नु कोस दे क्यों की गल ओ ऐसे ते सारे अंग टिकाने ते ने मुंह भी ठीक आखा भी सही कान भी सही सोना नक नहीं क्यों नक नु की तकलीफ है देख ला आ जदों नसवार लई दी है ना ओया के अंदर जांदी है बाकी सारी थल्ले डिक्के खे खराब है जे कदे रब गेंडियों के नक ऐ करके तानू करदा मैं आ मौजा ही सी डब्बी उलदी क्रिच नसवार अंदर ना डिगे ना खे खराब ना नसवार ता ना खे खराब हुंदी ते जेड़ा नाक च मीह दा पानी पैना सी ओहो जानता ते नहीं सियाणी है चक्कर की आ यार मैनू एक गल समझ नहीं आउंदी के ना कोई सवारी आ बस च ना ड्राइवर आ ना कंडक्टर आ ओए बस जानी भी आ मैं आप पढ़या मुरे लिखया कि संगरूर तो मलोट ओए तेरा पढ़ना इदां दा या मैं पढ़दा फटा पुत्तरे जमण दे लबड़ बाला सळ दे इक ओए संगरूर तो मलोट लिखया ओए सत गुर तेरी ओट लिखिया ओ घर ते जा बैठा जा ढूंढ घंटा लवाता आगे चौधरी साहब मेनू हवेली लीक दे होणे आ जा फिर ओ
अमरू पता नहीं कितने मर गया साला। पहुंच गया मोतियां वाले यारा नाल यारी आ ते काम सरकारी आ। अमरू दे कितने जाना, इत्थे ही जीना इत्थे ही मरना। शैतान नु याद करो, शैतान हाजर। अरे तुसी हुकम करो। जस्से ने आना सी, आया नहीं अजे तक। तुसी एवी चिंता ना करया करो, आउंदा ही होना। आ लो, आ गया। सत श्री अकाल मालको। सत श्री अकाल मालको, गल दा तां तुहानू पता लग ही गया होना। हां अमरू ने दस्सिया कुछ, पर सारी गल मैं तेरे मुंह सुननी चाहना। मालको मैं तां तुहाडे कहण मुताबक समझाण दी बड़ी कोशिश कीती, पर साड़ी जमीन बटाउण लई मन्ने नहीं। बस यही रास्ता ठीक लगा। सवा ठीक लग्या, मरिया तां कोई भी नहीं। मैं तां अपने वल्लों पूरा काम कीता सी, पता नहीं किद्दां बच गई। तैनूं कोई काम पूरा आउंदा वी है? किन्नी बारी कहा है कि हर काम च तसली कर लेनी चाहिए, सोच समझ के करना चाहिए। खैर छड़, थानेदार की कहंदा है? मालको कहा तां उहने मैनूं कुछ नहीं, पर उहदी हवा कुछ बदली लगदी सी। उहनूं मैं आपे संभाल लांगा। खैर दस, मेरे पिछों की मेरे आ? पिछों तां सब ठीक है, पर मालको तुसी अचानक। ओए कादा, शहर गए सी, जमीन खरीदी सी सिनेमे लई, उहदा झगड़ा चलदा सी। उस सिनेमे दे नाल कॉलेज लगदा है। हां जी, कुछ बंदियां ने मुंडियां नूं चकता। अच्छा, कि इत्थे सिनेमा नहीं बनना चाहिए। ओदे करके थोड़ा जिहा कम रुकिया होया। बस आही हुड़ मत हुंदी आ मुंडियां च। बई कमलियो, बई जिधर नूं थोनूं कोई उंगल लाउंदा तुसीं उधर नूं लग जांदे हो। पुछण वाला होवे वी थोड़ी खातर पैसा खर्च के असीं सिनेमा बनाउणा, ऊं वी तां झाड़ियां च लोक मिलदे हो, तीन घंटे आराम नाल बैठ के मिलियो, पर कौण समझावे। फिर तां बहुत माड़ी होई, पैसे भी बहुत लगे होणगे। पूरियां 10 पेटियां लग गईआं, तां जाके काम दुबारा शुरू होया। हां बई की गल है? ओ चौधरी साहब, थानेदार साहब आए ने। कल्ले ने? चार सिपाही भी नाल है। अमरू हुकम, जस्से नूं पिछले दरवाजे बाहर ले जा, थानेदार नूं मैं आप संभाल लैना। चल भी चलिए। चलो सिपाहियां नूं बाहर बिठा दे, थानेदार साहब नूं अंदर भेज दे। हमला किया, अपने बचाव लई। ठीक है, दुश्मन मार ना आवे तो अपने बचाव लई दुश्मन मर भी तो सकता है, पर जान बुझ के नहीं। ए तुसी किवें कह सकते हो कि जस्से ने जान बुझ के उन्हें हमला किया? अपने बचाव लई तलवार चलाई होनी है, किसे दे वध लगी होनी, किसे दे कट, सट्टा तो जस्से दे भी लगी होनी है। कुछ खास नहीं, डॉक्टर दी रिपोर्ट मुताबक जिन्ने भी जख्म ने सब झूठे। की डॉक्टर मौका है वारदात ते हाजिर सी? नहीं। फिर वो किवें कह सकदा है कि जख्म झूठे हैं? भाई तुसी तो मेरे नालों ज्यादा कानून जानते हो, कि जख्मां नूं देख के सच्चे झूठे का फैसला हो सकता है? तुसी सियाणे वहणे बंदे हो, क्यों झूठे केसां च अपना वक्त बर्बाद कर रहे हो? कर चलो, ये दसो शिकार ते कदों जाना? शिकार दी गल तां बाद विच चौधरी साहब, इस वेले तां मैं जस्से नूं गिरफ्तार करन लई मजबूर हां। ठीक है, तुसी उहनूं गिरफ्तार कर लो, मैं हुणे जमानत दे दिंदा। माफ करना चौधरी साहब, अपनी दोस्ती बड़ी पुरानी है, बेहतर रहेगा कि तुसी कानून दे मामले च ज्यादा दखल ना दिया करो। एक गल पुछां? पुछो। इस वेले जस्सा कित्थे हो सकता है? काम कार दा वक्त है, खेतां जी होना, होर कित्थे होना है? कुछ देर पहला कुछ लोकां ने उहनूं हवेली वल आउंदे वेख्या। मैनूं लगदा है कुछ लोकां दी हवेली वल कुछ ज्यादा ही नजर उठ रही है। ओ तेरी तोर ने पटे पटवारी। अन्ना तो नहीं हो गया? ये अन्ना हुंदा विच ना लगदा। अशके यकीन करी, एडी सोहनी कुड़ी अमरू ने अपनी जिंदगी च पहला नहीं वेखी। रस्ता छड़ मेरा। मैं केड़ा नाका लाया? एवें गले पई जाना, तू है कौन? मैं इस पिंड दा शकीन गबरू, ते ना है मेरा अमरू, ते हुण जरा अपने बारे भी रोशनी पा दियो। पावां रोशनी? हाय रोशनी तां बथेरी पै गई, ते हुण जरा काम दी गल कर लईए। केड़े काम दी? यारां नाल यारियां ते काम सरकारी, पर अज थोड़ा जिहा प्राइवेट भी है। मैं
ਕਹਿੰਦੀ ਮੈਨੂੰ ਹੱਥ ਨਾ ਲਾਵੀ ਤੂੰ ਨਹੀਂ ਲਾਉਂਦੇ ਹੱਥ ਨਾ ਲਾਵੀ ਮੈਨੂੰ ਇੱਕ ਤਾਂ ਲਾ ਸਕਦੇ ਆ ਮੈਨੂੰ ਵੇਖ ਕੇ ਹੈਰਾਨੀ ਹੋ ਰਹੀ ਹੈ ਨਾ ਕਿ ਮੈਂ ਇੱਥੇ ਕਿਵੇਂ ਇਸ ਮਦਦ ਲਈ ਬਹੁਤ ਬਹੁਤ ਸ਼ੁਕਰੀਆ ਖੈਰ ਇਸ ਦੀ ਕੋਈ ਲੋੜ ਨਹੀਂ ਵੈਸੇ ਤੁਸੀਂ ਇੱਥੇ ਕਿਵੇਂ ਮੈਨੂੰ ਟੀਚਰ ਦੀ ਜੌਬ ਮਿਲ ਗਈ ਹੈ ਇਸ ਪਿੰਡ ਵਿੱਚ ਹਾਂ ਹਾਂ ਬਹੁਤ ਖੂਬ ਬਹੁਤ ਖੂਬ ਲੱਗਦਾ ਇਸ ਪਿੰਡ ਦੇ ਦਿਨ ਸਿੱਧੇ ਆ ਗਏ ਇਸ ਤੋਂ ਪਹਿਲਾਂ ਤਾਂ ਖੈਰ ਛੱਡੋ ਮੇਰਾ ਵੀ ਇਹੀ ਪਿੰਡ ਹੈ ਕਮਿਸ਼ਨਡ ਆਫਿਸਰ ਦੀ ਜੌਬ ਮਿਲ ਚੁੱਕੀ ਹੈ ਸਿਰਫ 8 ਦਿਨ ਦੀ ਛੁੱਟੀਆਂ ਹੈ ਲੱਗਦਾ ਹੈ ਤੁਹਾਡੇ ਸਕੂਲ ਦਾ ਟਾਈਮ ਹੋ ਚੁੱਕਿਆ ਕਿਧਰੇ ਦੇਰੀ ਨਾ ਹੋ ਜਾਏ ਸਤਿ ਸ਼੍ਰੀ ਅਕਾਲ ਬੱਕਰੇ ਦੀ ਮਾਂ ਕਾਤਾ ਖੈਰ ਮਨਾਊ ਤੂੰ ਤਾਂ ਜਵਾਕਾਂ ਨੂੰ ਪੜ੍ਹਾਉਣੀ ਆ ਜੇ ਮੈਂ ਵੀ ਤੈਨੂੰ ਪੜ੍ਹਨੇ ਨਾ ਪਾਇਆ ਮੇਰਾ ਨਾਮ ਅਮਰੂ ਨਹੀਂ ਉਹ ਕਿਸੇ ਨੇ ਦੇਖਤਾ ਨਹੀਂ ਲਿਆ ਓਏ ਅਮਰੂਆ ਆ ਗਈ ਕੁਛ ਨਹੀਂ ਕੁਛ ਨਹੀਂ ਵੀ ਪੈਰ ਜਾ ਤਿਲ ਗਿਆ ਸੀ ਬਣਾ ਹੁਲੀਆਂ ਬਗਾਣੀ ਫਿਰਦਾ ਉਹ ਫੌਜੀ ਨਾਲ ਵੀ ਤੂੰ ਤੂੰ ਮੈਂ ਹੋ ਗਈ ਸੀ ਓਏ ਅਮਰੂਆ ਚੱਪਨ ਤੇ ਕੱਦੂ ਦੇ ਹੁੰਦੇ ਆ ਫੌਜੀ ਨੇ ਸਾਡੇ ਯਾਰ ਨੂੰ ਕੁਝ ਕਿਹਾ ਉਹ ਤਾਂ ਹੈ ਤੂੰ ਐ ਕਰ ਮਾਰ ਜਰਾ ਲਲਕਾਰਾ ਅਸੀਂ ਹੁਣੇ ਹੱਥ ਗਰਮ ਕਰ ਲੈਨੇ ਆ ਲਲਕਾਰਾ ਮਾਰ ਦਨੇ ਆ ਫੌਜੀ ਗਿਆ ਮਾਰ ਦਨੇ ਲਲਕਾਰਾ ਦੋਵੇਂ ਫੜੇ ਮੂੰ ਆ ਲਲਕਾਰਾ ਮਾਰਿਆ ਕਲਾਸ 10 ਸਿਟ ਡਾਊਨ Roll number 1. Yes, ma'am. Number 2. Yes, ma'am. Number 3. Yes, ma'am. Number 4. Yes, ma'am. Number 5. Hazir ji. Moni. Main tode naal ik gal karni si. Je fursat hove ta. ਗੱਲ ਤਾਂ ਤੁਹਾਡੇ ਨਾਲ ਇੱਕ ਮੈਂ ਵੀ ਕਰਨੀ ਸੀ ਅੱਛਾ ਤਾਂ ਪਹਿਲਾਂ ਤੁਸੀਂ ਕਰੋ ਨਹੀਂ ਨਹੀਂ ਪਹਿਲਾਂ ਤੁਸੀਂ ਦੱਸੋ ਮੈਂ ਤਾਂ ਕਾਲਜ ਦੇ ਦਿਨਾਂ ਤੋਂ ਹੀ ਦਿਲ ਦੀ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ ਤੁਸੀਂ ਨਹੀਂ ਸਮਝ ਸਕੇ ਆਈ ਲਵ ਯੂ
ਨਮੋਤੀਆਂ ਵਾਲਿਓ ਹੁਣ ਇਦਾਂ ਹੀ ਧੱਕਾ ਹੁੰਦਾ ਰਹੂ। ਕਿਉਂ ਕੀ ਹੋਇਆ? ਹੱਦ ਹੋ ਗਈ ਕਾਲਜੋ ਵਾਲੀ ਨਾ, ਹੁਣ ਸਾਡੇ ਵਰਗੇ ਅਮੀਰਾਂ ਨੂੰ ਸ਼ਿਕਾਰ ਖੇਡਣ ਤੋਂ ਪਹਿਲਾਂ ਸ਼ੇਰੂ ਵਰਗੇ ਫੌਜੀ ਤੋਂ ਪੁੱਛਣਾ ਪਿਆ ਕਰੂ। ਤੈਨੂੰ ਕਿੰਨੀ ਵਾਰੀ ਕਿਹਾ ਬੁਝਾਰਤ ਪਾਏ ਗੱਲ ਨਾ ਕਰਿਆ ਕਰ, ਸਾਫ ਸਾਫ ਦੱਸਿਆ ਕਰ। ਯਾਰਾਂ ਨਾਲ ਯਾਰੀ ਆ ਤੇ ਕੰਮ ਸਰਕਾਰੀ ਆ, ਸਾਫ ਸਾਫ ਸੁਣ ਲਓ। ਆਪਣੇ ਪਿੰਡ ਦੇ ਸਕੂਲ 'ਚ ਇੱਕ ਨਵੀਂ ਮਾਸਟਰਨੀ ਆਈ ਆ, ਕੁੜੀ ਕਾਹਦੀ ਆ ਧਰਮ ਨਾਲ ਨਿਰੀ ਅੱਗ ਆ ਅੱਗ, ਐਡੀ ਸੋਹਣੀ ਕਿ ਦੋ ਘੜੀ ਰੱਬ ਜੀ ਦਾ ਵੀ ਇਮਾਨ ਡੋਲ ਜੇ ਉਹਦੀ ਜਵਾਨੀ। ਚੱਲ ਛੱਡੋ ਪਰੇ, ਸੋਚਿਆ ਕੀ ਸੀ ਹੋ ਗਿਆ ਕੀ, ਸਕੀਮ ਤਾਂ ਇਹ ਬਣਾਈ ਸੀ ਕਿ ਉਹਨੂੰ ਮੋਤੀਆਂ ਵਾਲੀ ਦੀ ਸੇਵਾ 'ਚ ਹਾਜ਼ਰ ਕਰਾਂ, ਪਰ ਐਨ ਮੌਕੇ ਤੇ ਆ ਕੇ ਸਾਲੇ ਸਰਪੰਚ ਦੇ ਪੁੱਤ ਨੇ ਨਾ ਕੀ ਕਿਹਾ ਉਹਨੇ? ਬਸ ਕਰਨਾ ਕੀ ਸੀ, ਜੋ ਫਿਲਮਾਂ 'ਚ ਹੁੰਦਾ ਉੱਧਰ ਤਾਂ ਵਿਲਨ ਹੀਰੋਇਨ ਨੂੰ ਫੰਡ ਜਾਂਦਾ ਤੇ ਉੱਤੇ ਦੀ ਸਾਲਾ ਹੀਰੋ ਆ ਜਾਂਦਾ। ਇਹ ਤਾਂ ਜੇ ਮੈਂ ਮੌਕੇ ਤੇ ਆਪਣੀ ਜਾਨ ਬਚਾ ਕੇ ਨਾ ਭੱਜਦਾ, ਮੇਰੇ ਸਾਲੇ ਨੇ ਤਾਂ ਮੇਰੇ ਮੂੰਹ ਦਾ ਚੌਕਟਾ ਹੀ ਵਿਗਾੜ ਦੇਣਾ ਸੀ। ਉਹ ਤੇਰਾ ਵੀ ਕਸੂਰ ਨਹੀਂ ਅਮਰੂ, ਜਦੋਂ ਬੰਦੇ ਨੂੰ ਪਤਾ ਹੋਵੇ ਕਿ ਉਹਨੇ ਸਾਰੀ ਉਮਰ ਕੁਆਰਾ ਹੀ ਰਹਿਣਾ ਤਾਂ ਉਹਨੂੰ ਹਰ ਅੰਨੀ ਕਾਣੀ ਕੁੜੀ ਹੀਰ ਹੀ ਜਪਦੀ ਹੈ। ਕੀ ਆਖਿਆ, ਅੰਨੀ ਕਾਣੀ? ਮੋਤੀਆਂ ਵਾਲਿਓ, ਜੇ ਤੁਸੀਂ ਇੱਕ ਵਾਰੀ ਆਪਣੀ ਨਿਗਾਹ ਨਾਲ ਉਹਨੂੰ ਵੇਖ ਲਓ ਨਾ, ਜੇ ਤੁਹਾਡੀਆਂ ਅੱਖਾਂ 'ਚ ਕੁੱਕਰੇ ਨਾ ਪੈ ਜਾਣ ਤਾਂ ਮੈਨੂੰ ਅਮਰੂ ਨਾ ਆਖਿਓ। ਕਿਉਂ? ਸਾਲੇ ਦੀ ਲਿਸ਼ਕ ਵੈਲਡਿੰਗ ਦੀ ਲਾਈਟ ਤੋਂ ਵੀ ਵੱਧ, ਦੁੱਧ ਨਾਲ ਚਿੱਟੀ, ਸੂਰਜ ਵਾਂਗੂ ਚਮਕਦਾ ਚਿਹਰਾ, ਗੁਲਾਬ ਦੀ ਖੁਸ਼ਬੂ ਤਾਂ ਉਹਦੇ ਬਦਨ ਦੀ ਖੁਸ਼ਬੂ ਮੂਹਰੇ ਕੱਖ ਵੀ ਨਹੀਂ। ਲੱਗਦਾ ਤੇਰੇ ਤੇ ਕਾਮ ਦੇ ਭਾਵੀ ਹੋ ਗਿਆ, ਛੇਤੀ ਗਲਾਸ ਖਾਲੀ ਕਰ, ਸ਼ਹਿਰ ਵੀ ਜਾਣਾ। ਚਲੋ ਛੱਤ ਤੇ ਜਾ ਕੇ ਫਾਇਰ ਖੋਲ ਦੇ ਤਾਂ ਕਿ ਪਿੰਡ ਵਾਲਿਆਂ ਨੂੰ ਪਤਾ ਲੱਗ ਜੇ ਕਿ ਚੌਧਰੀ ਪਿੰਡ ਚੋਂ ਬਾਹਰ ਜਾ ਰਿਹਾ। ਕਾਲੇ ਲਿਖਣਾ ਲੇ ਕਾਲੇ ਲਿਖਣਾ। ਹੋਇਆ ਕੌਣ ਸੀ? ਕਿਉਂ ਮੋਤੀਆਂ ਵਾਲਿਓ, ਖਾ ਗਏ ਨਾ ਚੱਕਰ? ਓਏ ਜਨਾਬ, ਇਹ ਉਹ ਕੁੜੀ ਆ ਜਿਹਦੇ ਪਿੱਛੇ ਫੌਜੀ ਨੇ ਮੇਥੋਂ ਕੁੱਟ ਖਾਧੀ ਸੀ। ਅਮ ਮੇਰਾ ਮਤਲਬ ਮੈਂ। ਓਏ ਤੂੰ ਬੁੱਧੂ, ਤੇਰਾ ਬਾਪ ਬੁੱਧੂ, ਤੇਰੇ ਬਾਪ ਦਾ ਬਾਪ ਬੁੱਧੂ। ਕੀ ਗੱਲ ਜਨਾਬ, ਅਚਾਨਕ ਮੇਰੇ ਖਾਨਦਾਨ ਦੇ ਮੁਰਦੇ ਪਟਣੇ ਸ਼ੁਰੂ ਕਰਤੇ? ਓਏ ਮੁਜੀਆ, ਤੂੰ ਹੂਰਾ ਭਰੀ ਨੂੰ ਕੁੜੀ ਕਹੀ ਜਾਂਦਾ? ਓਏ ਇਸ ਨੂੰ ਤਾਂ ਰੱਬ ਨੇ ਸਪੈਸ਼ਲ ਬੱਗੇ ਵਾਸਤੇ ਬਣਾਇਆ ਹੈ, ਉਹ ਵੀ ਓਵਰ ਟਾਈਮ ਲਗਾ ਕੇ। ਓਏ ਅਮਰੂ, ਇੱਕ ਕੰਮ ਕਰ। ਹੁਕਮ ਮੋਤੀਆਂ ਵਾਲੇ, ਇਸ ਨੂੰ ਸਾਡੇ ਵੱਲੋਂ ਚਾਹ ਦਾ ਸਦਾ ਦੇ ਦੇ। ਇਹ ਸ਼ਰਾਬ ਦੇ ਨਸ਼ੇ ਨੂੰ ਤਾਂ ਮੈਂ ਲੱਭ ਲੱਭ ਕਰਕੇ ਪੀਊਂਗਾ। ਇਸ ਬੋਤਲ ਨੂੰ ਪੀਣ ਲੱਗਿਆਂ ਬੱਗੇ ਨੇ ਕਾਲੀ ਨਹੀਂ ਕਰਨੀ। ਇੱਕ ਗੱਲ ਦਾ ਖਿਆਲ ਰੱਖਿਓ ਮੋਤੀਆਂ ਵਾਲਿਓ। ਉਹ ਕਿਹੜੀ? ਯਾਰਾਂ ਨਾਲ ਯਾਰੀ ਆ, ਕੰਮ ਸਰਕਾਰੀ ਆ, ਦਾਰੂ ਪੀਣੀ ਅਸੀਂ ਵੀ ਨਹੀਂ ਬੰਦ ਕੀਤੀ। ਸਾਲਾ ਕੰਨਾ ਜਿਹਾ। ਭੈਣ ਜੀ, ਇਹ ਨਾ ਸਮਝੀ ਕਿਤੇ ਫੌਜੀ ਤੋਂ ਡਰਦੇ ਨੇ ਭੈਣ ਜੀ ਕਹਿਤਾ, ਸਾਡੇ ਪਿੰਡਾਂ ਕੰਨੀ ਮਾਟਰਨੀ ਨੂੰ ਭੈਣ ਜੀ ਕਹਿੰਦੇ ਹੁੰਦੇ ਆ। ਲੱਗਦਾ ਉਸ ਦਿਨ ਦੀ ਕੋਈ ਕਸਰ ਬਾਕੀ ਰਹਿ ਗਈ ਹੈ ਜਿਹੜਾ ਤੂੰ ਇੱਥੇ ਦੁਬਾਰਾ ਆਉਣ ਦੀ ਹਿੰਮਤ ਕੀਤੀ ਹੈ। ਅਜੇ ਤੱਕ ਨਾਰਾਜ਼ ਹੋ? ਧਰਮੀਆਂ ਗੱਲ ਆ, ਸੱਚ ਕਰਕੇ ਜਾਣੇ, ਉਹ ਤਾਂ ਇੱਕ ਐਵੇਂ ਮਜ਼ਾਕ ਜਿਹਾ ਸੀ। ਖੈਰ, ਮੈਂ ਇਸ ਵੇਲੇ ਕੋਈ ਤੇਰੇ ਨਾਲ ਗਿਲੇ ਸ਼ਿਕਵੇ ਦੂਰ ਕਰਨ ਨਹੀਂ ਆਇਆ, ਸਿਰਫ ਚੌਧਰੀ ਸਾਹਿਬ ਦਾ ਇੱਕ ਸੁਨੇਹਾ ਲੈ ਕੇ ਆਇਆ ਤੁਹਾਡੇ ਤੱਕ। ਚੌਧਰੀ ਦਾ ਸੁਨੇਹਾ? ਉਹਨੂੰ ਮੇਰੇ ਨਾਲ ਕੀ ਕੰਮ ਹੈ? ਕੰਮ? ਯਾਰਾਂ ਨਾਲ ਯਾਰੀ ਆ ਤੇ ਕੰਮ ਸਰਕਾਰੀ ਆ। ਸ਼ਾਇਦ ਚੌਧਰੀ ਸਾਹਿਬ ਬਾਰੇ ਤੁਸੀਂ ਸੁਣਿਆ ਹੀ ਹੋਣਾ ਵੀ ਜਦੋਂ ਵੀ ਇਸ ਪਿੰਡ ਵਿੱਚ ਕੋਈ ਸਰਕਾਰੀ ਜਾਂ ਗੈਰ ਸਰਕਾਰੀ ਕਰਮਚਾਰੀ ਆਉਂਦਾ ਤਾਂ ਚੌਧਰੀ ਸਾਹਿਬ ਉਹਦਾ ਸਵਾਗਤ ਖੁਦ ਆਪ ਕਰਦੇ ਆ। ਸੋ ਮੋਤੀਆਂ ਵਾਲੇ ਨੇ ਜਨਾਬ ਨੂੰ ਚਾਹ ਦੀ ਦਾਵਤ ਭੇਜੀ ਆ, ਆ ਕਦੋਂ ਆ ਰਹੇ ਹੋ? ਮੇਰਾ ਮਤਲਬ ਮੈਂ ਪ੍ਰਬੰਧ ਕਰਨੇ ਆ, ਜਾ ਕੇ ਉਹਨਾਂ ਨੂੰ ਦੱਸਾਂ। ਕਹਿ ਦੇ ਆਪਣੇ ਚੌਧਰੀ ਨੂੰ ਮੈਂ ਇੱਥੇ ਪੜ੍ਹਾਉਣ ਆਉਂਦੀ ਹਾਂ, ਤੁਹਾਡੇ ਜੇ ਕੰਜਰਾਂ ਨਾਲ ਚਾਹ ਪੀਣ ਨਹੀਂ ਆਉਂਦੀ। ਕੰਜਰ ਕਿਹਾ? ਅੱਛਾ, ਚੌਧਰੀ ਸਾਹਿਬ ਨੂੰ ਕਿਹਾ। ਸ਼ਾਇਦ ਬੀਬਾ ਤੈਨੂੰ ਪਤਾ ਨਹੀਂ ਕਿ ਇਸ ਪਿੰਡ ਵਿੱਚ ਰੱਬ ਦੇ ਹੁਕਮ ਤੋਂ ਵੀ ਜ਼ਿਆਦਾ ਚੌਧਰੀ ਸਾਹਿਬ ਦਾ ਹੁਕਮ ਚੱਲਦਾ। ਵੈਸੇ ਚੌਧਰੀ ਸਾਹਿਬ ਦਾ ਹੁਕਮ ਠਕਰਾਉਣ ਦੀ ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਪਈ। ਕੀ ਕਹਿੰਦਾ ਸੀ? ਚੌਧਰੀ ਨੇ ਚਾਹ ਤੇ ਬੁਲਾਇਆ, ਇਹ ਕਹਿਣਾ ਹੈ। ਫਿਰ ਤੂੰ ਕੀ ਜਵਾਬ ਦਿੱਤਾ? ਕੋਰਾ ਜਵਾਬ। ਮੌੜੀ, ਇਹ ਤੂੰ ਕੀ ਕਹਿੰਦੀ ਹੈ? ਚੌਧਰੀ ਬਹੁਤ ਬੁਰਾ ਆਦਮੀ ਹੈ, ਉਸਦੇ ਨਾਲ ਦੋਸਤੀ ਤੇ ਦੁਸ਼ਮਣੀ ਦੋਨੋਂ ਬੁਰੀਆਂ ਨੇ। ਮੈਨੂੰ ਕੋਈ ਪਰਵਾਹ ਨਹੀਂ। ਪਤਾ ਨਹੀਂ ਕੀ ਸਮਝਦੀ ਆ ਆਪਣੇ ਆਪ ਨੂੰ, ਬਈ ਜਵਾਬ ਦੇਣ ਦੇ ਵੀ 100 ਤਰੀਕੇ ਹੁੰਦੇ ਆ। ਉਹਨੇ ਤਾਂ ਤੁਹਾਡੀ ਰੱਤੀ ਪਰ ਵੀ ਪ੍ਰਵਾਹ ਨਹੀਂ ਕੀਤੀ। ਕੀ ਕਿਹਾ ਉਸਨੇ? ਹੁਣ ਕੀ ਦੱਸਾਂ ਵੀ ਕੰਜਰ ਕਿਹਾ?
ਕਹਿੰਦੀ ਕਹਿੰਦੀ ਆਪਣੇ ਚੌਧਰੀ ਨੂੰ ਮੈਂ ਇੱਥੇ ਜਵਾਕ ਪੜਾਉਣ ਆਉਣੀ ਆ ਤੁਹਾਡੇ ਵਰਗੇ ਕੰਜਰਾਂ ਨਾਲ ਚਾਹ ਪੀਣ ਨਹੀਂ ਆਉਂਦੀ ਓਏ ਅਮਰੂ ਜ਼ਿਆਦਾ ਟੈਸਟ ਨਹੀਂ ਆਈਦਾ ਹੁੰਦਾ ਇਸ ਵਕਤ ਮਾਸਟਰੀ ਨਾਲ ਜ਼ਿਆਦਾ ਜ਼ਰੂਰੀ ਹੈ ਸਕੂਲ ਦੀ ਗ੍ਰਾਂਟ ਬਾਰੇ ਸੋਚਣਾ ਤੂੰ ਐ ਕਰ ਜਾ ਜੱਸੇ ਨੂੰ ਬੁਲਾ ਕੇ ਲੱਗਿਆ ਜੱਸੇ ਨੂੰ ਤਾਂ ਬੁਲਾ ਲਿਆਉਂਗਾ ਪਰ ਕੰਜਰ ਕਹਿਣ ਦੀ ਕੀ ਲੋੜ ਸੀ ਅਮਰੂ ਯਾਰਾਂ ਨਾਲ ਯਾਰੀ ਆ ਕੰਮ ਸਰਕਾਰੀ ਆ ਹੁਕਮ ਤਾਂ ਹੁਣ ਮੰਨਣਾ ਹੀ ਆ ਮੈਂ ਨਾਲ ਹੀ ਲੈ ਕੇ ਆਇਆ ਜੱਸੇ ਨੂੰ ਬੁਲਾ ਕੇ ਇਹਨੂੰ ਵੀ ਬੜਾ ਗਰਮ ਖਾਣ ਦੀ ਆਦਤ ਪੈ ਗਈ ਹੈ ਪਰ ਇਹਦਾ ਵੀ ਕੀ ਕਸੂਰ ਹੈ ਜਨਾਨੀ ਦੇ ਮਾਮਲੇ 'ਚ ਬੰਦਾ ਗਰਮੀ ਖਾ ਹੀ ਜਾਂਦਾ ਨਾਲ ਚਾਨਣੀ ਮੈਂ ਤੁਰਾਂਤ ਮੈਂ ਅਮਰੂ ਇਸ ਵੇਲੇ ਸੁੱਖ ਤਾਂ ਹੈ ਮੋਤੀਆਂ ਵਾਲੇ ਨੇ ਯਾਦ ਕੀਤਾ ਕੋਈ ਜ਼ਰੂਰੀ ਕੰਮ ਹੈ ਯਾਰਾਂ ਨਾਲ ਯਾਰੀ ਆ ਤੇ ਕੰਮ ਸਰਕਾਰੀ ਆ ਨੀ ਤੈਨੂੰ ਬੀਣ ਗਏ ਨਸੀਬਾਂ ਚੱਲ ਵੀ ਚੱਲੀਏ ਫਿਰ ਅਮਰੂ ਚੱਲ ਛੇਤੀ ਕਰ ਨੀ ਨਾ ਬੇਦੀਏ ਬੰਦ ਬੋਤਲੇ ਨੀ ਤੈਨੂੰ ਬੀਣ ਗਏ ਤੁਸੀਂ ਨੇ ਮੈਨੂੰ ਬੁਲਾਇਆ ਚੌਧਰੀ ਸਾਹਿਬ ਹਾਂ ਆ ਬੈਠ ਅੱਜ ਕੱਲ੍ਹ ਹਵੇਲੀ ਵੱਲ ਚੱਕਰ ਤੇਰਾ ਬਹੁਤ ਘੱਟ ਲੱਗਦਾ ਤੁਸੀਂ ਬੁਲਾਇਆ ਨਹੀਂ ਕਦੀ ਕੀ ਪੀਏਗਾ ਮੈਂ ਸਭ ਕੁਝ ਛੱਡਤਾ ਚੌਧਰੀ ਸਾਹਿਬ ਅਜੇ ਦੁਨੀਆ ਤਾਂ ਨਹੀਂ ਛੱਡੀ ਕਿਤੇ ਸਾਧ ਬਣਨ ਦਾ ਇਰਾਦਾ ਤਾਂ ਨਹੀਂ ਕਰ ਲਿਆ ਨਹੀਂ ਆਦਮੀ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ ਪਹਿਲਾਂ ਜਾਨਵਰ ਸੀ ਇਹ ਸਭ ਮਾਂ ਵੀ ਪਸੰਦ ਨਹੀਂ ਕਰਦੀ ਗੱਲ ਸਿਰਫ ਮਾਂ ਦੀ ਹੈ ਕਿਸੇ ਹੋਰ ਦੀ ਤਾਂ ਨਹੀਂ ਮਾਲਕੋ ਹੋਰ ਕਿਹਦੀ ਹੋ ਸਕਦੀ ਹੈ ਇਹ ਤਾਂ ਤੂੰ ਜਾਣੇ ਮੈਂ ਤਾਂ ਸਿਰਫ ਇੰਨਾ ਜਾਣਦਾ ਹਾਂ ਕਿ ਮੈਂ 2 ਦਿਨ ਲਈ ਪਿੰਡੋਂ ਬਾਹਰ ਗਿਆ ਪਿੰਡ 'ਚ ਨਵੀਂ ਮਾਸਟਰਨੀ ਆ ਗਈ ਸਕੂਲ ਨੂੰ ਗ੍ਰਾਂਟ ਮਿਲ ਗਈ ਜ਼ਾਹਿਰ ਹੈ ਕਿ ਹੁਣ ਬਿਲਡਿੰਗ ਬਣਨੀ ਵੀ ਸ਼ੁਰੂ ਹੋ ਜਾਏਗੀ ਜਿਹੜਾ ਮੈਨੂੰ ਕਤਈ ਪਸੰਦ ਨਹੀਂ ਮੇਰੇ ਲਈ ਕੀ ਹੁਕਮ ਹੈ ਸਕੂਲ ਦੀ ਬਿਲਡਿੰਗ ਵਾਸਤੇ ਕੋਈ ਵੀ ਆਦਮੀ ਕੰਮ ਤੇ ਨਹੀਂ ਜਾਣਾ ਚਾਹੀਦਾ ਬੜੀ ਤਾਂ ਲੈ ਲੈ ਨਹੀਂ ਚੌਧਰੀ ਸਾਹਿਬ ਮੈਂ ਜਾਣਾ ਚਾਹੁੰਦਾ ਤੇਰੀ ਮਰਜ਼ੀ ਸਤਿ ਸ੍ਰੀ ਅਕਾਲ ਮਾਲਕੋ ਅਮਰੂ ਹਾਂਜੀ ਅੱਜ ਜੱਸਾ ਕੁਝ ਜ਼ਿਆਦਾ ਹੀ ਚੱਲਦੀ ਸੀ ਕਿਤੇ ਘਰੇ ਪੱਕੀ ਰੋਟੀ ਤਾਂ ਨਹੀਂ ਛੱਡ ਗਿਆ ਯਾਰਾਂ ਨਾਲ ਯਾਰੀ ਆ ਤੇ ਕੰਮ ਸਰਕਾਰੀ ਆ ਜਿਹੜੀ ਚੀਜ਼ ਜੱਸਾ ਘਰੇ ਛੱਡ ਕੇ ਆਇਆ ਨਾ ਉਹਦੇ ਪਿੱਛੇ ਤਾਂ ਮੈਂ ਦੁਨੀਆ ਛੱਡ ਦਿਆਂ ਮੋਤੀਆਂ ਵਾਲਿਓ ਐਸੀ ਕਿਹੜੀ ਚੀਜ਼ ਆ ਬਈ ਗੱਲਾਂ ਗੁਲਾਬੀ ਨੈਣ ਸ਼ਰਾਬੀ ਦੁੱਧੋਂ ਚਿੱਟਾ ਰੰਗ ਮਾਲਕੋ ਮੋਤੀਆਂ ਵਰਗੇ ਤਨ ਅਮਰੂ ਸਾਲਿਆ ਸ਼ਾਇਰੀ ਕਦੋਂ ਸ਼ੁਰੂ ਕਰਤੀ ਕਿਹਦੀ ਗੱਲ ਪਿਆ ਕਰਦਾ ਇਹਨੂੰ ਮੈਂ ਜੱਸੇ ਦੇ ਘਰ ਵੇਖ ਕੇ ਆਇਆ ਤੈਨੂੰ ਧੋਖਾ ਹੋਇਆ ਲੱਗਦਾ ਕੋਈ ਛੜੇ ਬੰਦੇ ਦੀ ਅੱਖ ਇਲਰਗੀ ਹੁੰਦੀ ਆ ਮੋਤੀਆਂ ਵਾਲਿਓ ਜਿਹੜੀ 20 ਮੀਲ ਤੋਂ ਸ਼ਿਕਾਰ ਵੇਖ ਲੈਂਦੀ ਆ ਮੈਂ ਤਾਂ ਫੇਰ ਵੀ ਫੁੱਟ ਤੋਂ ਵੇਖ ਕੇ ਆਇਆ ਪਰ ਜੱਸੇ ਨੇ ਮੇਤੋਂ ਇਹ ਗੱਲ ਛੁਪਾਈ ਕਿਉਂ ਇਹਦੇ 'ਚ ਉਹਦਾ ਕੋਈ ਕਸੂਰ ਨਹੀਂ ਮਾਲਕੋ ਉਹਦੀ ਜਗ੍ਹਾ ਤੇ ਮੈਂ ਹੁੰਦਾ ਮੈਂ ਕਿਹੜਾ ਦੱਸਣਾ ਸੀ ਕਿ ਉਹ ਭੁੱਲ ਗਿਆ ਕਿ ਇੰਨੇ ਸਾਲਾਂ ਤੋਂ ਉਹਨੂੰ ਮੇਰਾ ਬਾਸੀ ਖਾਣਾ ਹੀ ਨਸੀਬ ਹੋ ਰਿਹਾ ਇਹ ਗੱਲ ਤਾਂ ਤੁਸੀਂ ਉਹਨੂੰ ਹੀ ਪੁੱਛੋ ਮੋਤੀਆਂ ਵਾਲਿਓ ਪਰ ਇਸ ਵੇਲੇ ਅਗਲਾ ਤਾਜ਼ੀ ਡਬ ਰੋਟੀ ਚੱਕੀ ਫਿਰਦਾ ਚੱਲ ਤੁਸੀਂ ਐਵੇਂ ਕਾਹਨੂੰ ਮੂੰਹ ਦਾ ਸਵਾਦ ਖਰਾਬ ਕਰਦੇ ਹੋ ਨਮਕੀਨ ਲਾਓ ਸਾਲਾ ਕੁੰਨਾ ਜਿਹਾ ਪਿੰਡ ਵਾਸੀਓ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਤਾਂ ਕਿ ਸਾਖਰਤਾ ਦੀ ਜਿਹੜੀ ਲਹਿਰ ਹੈ ਉਹਦੇ ਬਾਰੇ ਅਸੀਂ ਜਾਣ ਸਕੀਏ ਸਾਡੇ ਦਰਮਿਆਨ ਸਾਡੇ ਸਕੂਲ ਦੀ ਮਾਸਟਰਾਨੀ ਬੇਟੀ ਮੋਹਨੀ ਜੀ ਨੇ ਉਹ ਤੁਹਾਨੂੰ ਇਹ ਸਾਰੀ ਜਿਹੜੀ ਲਹਿਰ ਹੈ ਇਹਦੇ ਬਾਰੇ ਚਾਨਣਾ ਪਾਣੀ ਬੇਟੀ ਮੋਹਨੀ ਸਾਡੇ ਸਰਪੰਚ ਤੇ ਪੰਚਾਇਤ ਮੈਂਬਰ ਤੇ ਸਾਰੇ ਪਿੰਡ ਵਾਸੀਓ ਸਭ ਤੋਂ ਪਹਿਲਾਂ ਇਹ ਸਾਖਰਤਾ ਮੁਹਿੰਮ ਦੀ ਸਕੀਮ ਸ਼ਮਸ਼ੇਰ ਜੀ ਦੇ ਦਿਮਾਗ ਵਿੱਚ ਆਈ ਸੀ ਤੇ ਉਹਨਾਂ ਦੀ ਮਿਹਨਤ ਸਦਕਾ ਹੀ ਇਹ ਸਕੀਮ ਆਪਣੇ ਪਿੰਡ 'ਚ ਆ ਸਕੀ ਹੈ ਤੇ ਮੈਂ ਸੋਚਦੀ ਹਾਂ ਇਸ ਸਕੀਮ ਬਾਰੇ ਤੁਹਾਨੂੰ ਮੇਰੇ ਤੋਂ ਜ਼ਿਆਦਾ ਚੰਗੀ ਤਰ੍ਹਾਂ ਨਾਲ ਸ਼ਮਸ਼ੇਰ ਜੀ ਦੱਸ ਸਕਦੇ ਸ਼ਮਸ਼ੇਰ ਜੀ ਮੇਰੇ ਪਿੰਡ ਵਾਸੀਓ ਵੀਰੋ ਭੈਣੋ ਬਜ਼ੁਰਗੋ ਨੰਨੇ ਮੁੰਨੇ ਦੋਸਤੋ ਅੱਜ ਆਪਾਂ ਜਿਸ ਕੰਮ ਲਈ ਇਕੱਠੇ ਹੋਏ ਹਾਂ ਉਹ ਹੈ ਤੁਹਾਨੂੰ ਲੋਕਾਂ ਨੂੰ ਸਾਖਰਤਾ ਬਾਰੇ ਜਾਣੂ ਕਰਾਉਣਾ ਭਾਰਤ ਵਿੱਚ ਸਾਖਰਤਾ ਦੀ ਲਹਿਰ ਸੈਂਟਰ ਸਰਕਾਰ ਨੇ ਚਲਾਈ
ਉਸ ਵਿੱਚ ਹਰ ਨਾਗਰਿਕ ਨੂੰ ਪੜਾਉਣ ਦਾ ਉਪਰਾਲਾ ਕੀਤਾ ਗਿਆ। ਕੋਈ ਵੀ ਮੁਲਕ ਜਾਂ ਕੌਮ ਤਦ ਤੱਕ ਤਰੱਕੀ ਨਹੀਂ ਕਰ ਸਕਦੇ ਜਦ ਤੱਕ ਉਹਨਾਂ ਦੇ ਸਾਰੇ ਲੋਕ ਪੜ੍ਹੇ ਲਿਖੇ ਨਹੀਂ ਹੁੰਦੇ। ਇਸ ਖੁਸ਼ੀ ਦੇ ਮੌਕੇ ਤੇ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੇਣੀ ਚਾਹਾਂਗਾ, ਉਹ ਇਹ ਕਿ ਸਾਡੀ ਇਸ ਲਹਿਰ ਵਿੱਚ ਚੌਧਰੀ ਸਾਹਿਬ ਦੀ ਧਰਮ ਪਤਨੀ ਨੇ ਸਾਡੇ ਨਾਲ ਪੂਰਾ ਪੂਰਾ ਸਹਿਯੋਗ ਦੇਣ ਦਾ ਵਾਅਦਾ ਕੀਤਾ ਹੈ, ਤਾਂ ਮੈਂ ਚਾਹਾਂਗਾ ਤੁਸੀਂ ਸਾਰੇ ਇਹਨਾਂ ਦਾ ਤਾਲੀਆਂ ਨਾਲ ਸਵਾਗਤ ਕਰੋ। ਸੁਣੋ ਸੁਣੋ ਸੁਣੋ, ਸਾਡੀ ਸਰਕਾਰ ਨੇ ਸਾਡੇ ਸਕੂਲ ਦੀ ਇਮਾਰਤ ਲਈ ਹੋਰ ਮਾਲੀ ਇਮਦਾਦ ਦੇਣ ਦਾ ਵਾਅਦਾ ਕੀਤਾ ਹੈ। ਗੋਗਿਆ, ਦੱਸਦੇ ਜਾ ਕੇ ਚੌਧਰੀ ਨੂੰ, ਇਹ ਬੀਬੀ ਜੀ ਹੁਣ ਨਵਾਂ ਹੀ ਚੰਨ ਚੜ੍ਹਾਉਣ ਲੱਗਿਆ। ਠੀਕ ਹੈ, ਕੱਲ ਕੁਛ ਜ਼ਿਆਦਾ ਹੀ ਤਾਰੀਫ ਕਰ ਦਿੱਤੀ ਜਨਾਬ ਨੇ ਮੇਰੀ। ਹਜ਼ੂਰ, ਇਹ ਤਾਂ ਤੁਹਾਡਾ ਹੱਕ ਸੀ। ਅੱਛਾ, ਸਾਡਾ ਹੱਕ ਸਿਰਫ ਇੰਨਾ ਹੀ ਹੈ। ਅੱਛਾ ਜੀ, ਇਹ ਦੱਸੋ ਤੁਹਾਡੀ ਛੁੱਟੀ ਕਿੰਨੀ ਕੁ ਦਿਨਾਂ ਦੀ ਹੈ? ਛੁੱਟੀ ਤਾਂ ਸਿਰਫ 2 ਦਿਨ ਹੀ ਬਾਕੀ ਹੈ। ਨਾ ਇੱਕ ਗੱਲ ਤੇ ਦੱਸ, ਕੀ ਤੂੰ ਸਾਰੀ ਉਮਰ ਜਵਾਕਾਂ ਨੂੰ ਪੜਾਉਣ ਦਾ ਹੀ ਠੇਕਾ ਲੈ ਰੱਖਿਆ? ਕੀ ਮਤਲਬ? ਮਤਲਬ ਤਾਂ ਕੁਝ ਨਹੀਂ, ਕਦੇ 2 ਪਲ ਸਾਡੇ ਲਈ ਵੀ ਰਾਤ ਮੇ ਰੱਖ ਲਿਆ ਕਰੋ। ਅੱਛਾ ਜੀ, ਤੇ ਅੱਜ ਜਨਾਬ ਦਾ ਰੋਮਾਂਟਿਕ ਮੂਡ ਹੈ? ਹਾਂ ਹੈ ਤਾਂ ਸੀ। ਪਾਮੀ ਆਈ, ਕਿੱਥੇ ਗਈ ਸੀ? ਪਿੰਡ ਦੀ ਸੱਥ ਵਿੱਚ ਗਈ ਸੀ। ਇਸ ਹਵੇਲੀ ਦੀਆਂ ਕੁਝ ਰਵਾਇਤਾਂ ਨੇ ਸ਼੍ਰੀਮਤੀ ਜੀ ਕਿ ਪਤੀ ਦੇ ਹੁੰਦਿਆਂ ਪਤਨੀ ਸੱਥ ਵਿੱਚ ਨਹੀਂ ਜਾਂਦੀ। ਤੁਸੀਂ ਇਸ ਹਵੇਲੀ ਦੀ ਰਵਾਇਤ ਤੋੜੀ ਹੈ। ਇਸ ਤੋਂ ਪਹਿਲਾਂ ਇਸ ਹਵੇਲੀ ਦਾ ਮਾਲਕ ਬਹੁਤ ਸਾਰੀਆਂ ਰਵਾਇਤਾਂ ਤੋੜ ਚੁੱਕਿਆ ਹੈ। ਇਸ ਪਿੰਡ 'ਚ ਕਿਸੇ 'ਚ ਇੰਨੀ ਹਿੰਮਤ ਨਹੀਂ ਕਿ ਬੱਗੇ ਦਾ ਕਾਨੂੰਨ ਮੰਨਣ ਤੋਂ ਨਾ ਕਰ ਦੇਵੇ। ਤੇਰੀ ਇੰਨੀ ਜ਼ੁਲਤ, ਇਹ ਤੁਹਾਡਾ ਭਰਮ ਹੈ। ਜੇਕਰ ਇੱਥੇ ਤੁਹਾਡਾ ਕਾਨੂੰਨ ਚੱਲਦਾ ਹੁੰਦਾ ਤਾਂ ਸਰਪੰਚੀ ਜੋ ਇਸ ਘਰ ਵਿੱਚ ਪੀੜੀਆਂ ਤੋਂ ਚੱਲੀ ਆ ਰਹੀ ਸੀ ਤੁਹਾਡੇ ਹੱਥੋਂ ਨਾ ਜਾਂਦੀ। ਬਕਵਾਸ ਬੰਦ ਕਰ। ਯਾਰਾਂ ਨਾਲ ਯਾਰੀ ਲੋਕੋ, ਹੈ ਕੰਮ ਸਰਕਾਰੀ ਲੋਕੋ, ਆ ਮੋਤੀਆਂ ਵਾਲਾ ਸਤਿ ਸ੍ਰੀ ਅਕਾਲ। ਚੰਗਾ ਜੀ ਚੌਧਰੀ ਸਾਹਿਬ, ਫਿਰ ਮੈਂ ਤਾਂ ਚੱਲਦਾ। ਹਾਂ ਠੀਕ ਹੈ, ਤੈਨੂੰ ਚੁੱਕਿਆ, ਜਾ ਕੇ ਜੱਸੇ ਨੂੰ ਸੁਨੇਹਾ ਦੇ ਦੀ। ਉਹਦੀ ਚਿੰਤਾ ਨਾ ਕਰੋ। ਹਾਂ ਅਮਰੂ, ਤੂੰ ਵੀ ਸੁਨੇਹਾ ਲੈ ਕੇ ਆਇਆ। ਖਬਰ ਤਾਂ ਇੱਦਾਂ ਦੀ ਲੈ ਕੇ ਆਇਆ ਮੋਤੀਆਂ ਵਾਲਿਓ ਕਿ ਬਾਗੀਆਂ ਪਾਉਂਦੇ ਫਿਰੋਗੇ। ਉਹ ਕਿਹੜੀ? ਮਿੱਤਰਾਂ ਦੇ ਟੂਬਲ ਤੇ ਸੜਾ ਕੁੰਨਾ ਜਿਹਾ, ਪਤਾ ਨਹੀਂ ਕੀ ਸਮਝ ਆਪਣੇ ਆਪ ਨੂੰ। ਮੈਂ ਬਿਲਕੁਲ ਗੱਲ ਨਹੀਂ ਕਰਾਂਗੀ ਅੱਜ ਨਾਲ, ਅੱਜ ਤੱਕ ਨਹੀਂ ਆਇਆ। ਕੀ ਹੈ? ਵੇਟ, ਮੈਂ ਕਿਹਾ ਨਮਸਤੇ ਮਾਸਟਰਨੀ ਜੀ, ਤੁਹਾਨੂੰ ਚਾਹ ਦਾ ਸੱਦਾ ਦਿੱਤਾ ਜੀ, ਤੁਸੀਂ ਟੁਕਰਾ ਹੀ ਦਿੱਤਾ। ਆਹ ਤਾਂ ਅਮਰੂ ਨੇ ਦੱਸਿਆ ਕਿ ਤੁਸੀਂ ਇੱਥੇ ਹੋ, ਸੋ ਇੱਥੇ ਆ ਗਏ। ਮੈਂ ਕਿਹਾ ਮੁਲਾਕਾਤ ਹੀ ਕਰਨੀ ਹੈ, ਹਵੇਲੀ ਨਾ ਸਹੀ, ਖੇਤ ਹੀ ਸਹੀ। ਤੂੰ ਅੱਜ ਫਿਰ ਇਸ ਕੁੱਤੇ ਨੂੰ ਇੱਥੇ ਲੈ ਕੇ ਆ ਗਿਆ? ਗੱਲ ਸੁਣ ਮਾਸਟਰਨੀ, ਸ਼ਾਇਦ ਤੂੰ ਜਾਣਦੀ ਨਹੀਂ ਕਿਹਨੂੰ ਕੀ ਕਹਿ ਰਹੀ ਹੈ। ਮੈਂ ਚੰਗੀ ਤਰ੍ਹਾਂ ਜਾਣਦੀ ਵੱਡੇ ਚੌਧਰੀਆ, ਮੈਂ ਉਸ ਕੁੱਤੇ ਨਾਲ ਗੱਲ ਕਰ ਰਹੀ ਹਾਂ ਜਿਹਦੇ ਮੂੰਹ ਦੇ ਮਾਸ ਲੱਗ ਚੁੱਕਾ ਤੇ ਉਹ ਹਰ ਇੱਕ ਜ਼ਿੰਦਾ ਇਨਸਾਨ ਨੂੰ ਮੁਰਦਾ ਸਮਝ ਕੇ ਮੂੰਹ ਚ ਪਾਉਣ ਦੀ ਕੋਸ਼ਿਸ਼ ਕਰਦਾ। ਛੱਡ ਮੈਨੂੰ। ਅਮਰੂ, ਚੱਕ ਕੇ ਮਾਸਟਰੀ ਨੂੰ ਜੀਪ ਸਿੱਟ ਲੈ, ਮੈਂ ਵੀ ਤੇ ਦੇਖਾਂ ਇਹਦੇ ਸਰੀਰ ਚ ਕਿੰਨੀ ਗਰਮੀ ਹੈ। ਵਾਹ ਚੌਧਰੀ ਵਾਹ, ਮਰਦਾਨਗੀ ਇੱਕ ਔਰਤ ਤੇ ਆਜ਼ਮਾਈ ਜਾ ਰਹੀ ਹੈ। ਓਏ ਆਪਣੇ ਰਾਹ ਚੱਲਦਾ ਲੱਗ ਸੁਣਿਆ। ਅਮਰੂ, ਕੁੜੀ ਨੂੰ ਛੱਡ ਦੇ, ਯਾਰਾਂ ਨਾਲ ਯਾਰੀ ਆ ਤੇ ਕੰਮ ਸਰਕਾਰੀ ਆ। ਗੁਲਾਮ ਅਸੀਂ ਚੌਧਰੀ ਸਾਹਿਬ ਦੇ ਆ, ਤੇਰੇ ਨੀ ਫੌਜੀਆ। ਮੋਤੀਆਂ ਵਾਲਾ ਕਿਉਂ ਹੁਕਮਾਂ ਛੱਡ ਦੀਏ ਕਿ ਫੜੀ ਰੱਖੀਏ? ਅਮਰੂ, ਛੱਡ ਦੇ ਕੁੜੀ ਨੂੰ। ਮੇਰਾ ਖਿਆਲ ਛੱਡ ਦੀਏ, ਛੱਡੋ। ਚੌਧਰੀ, ਇਹ ਤੇਰੀ ਪਹਿਲੀ ਗਲਤੀ ਹੈ, ਮੈਂ ਸਮਝਦਾ ਇਹ ਤੇਰੀ ਆਖਰੀ ਗਲਤੀ ਹੋਏਗੀ। ਇਹ ਤੇ ਹੁੰਦਾ ਆਇਆ ਸੁਣਿਆ ਤੇ ਹੁੰਦਾ ਰਹੇਗਾ। ਜਦੋਂ ਸ਼ੇਰ ਦੇ ਮੂੰਹ ਨੂੰ ਮਾਸ ਲੱਗ ਜਾਵੇ ਤਾਂ ਉਹ ਘਾਹ ਨਹੀਂ ਖਾਂਦਾ। ਉਹ ਮੋਤੀਆਂ ਵਾਲਾ ਬੌਸ, ਤੂੰ
ਤੂੰ ਸ਼ੇਰ ਦੇ ਮੂੰਹ 'ਚ ਹੱਥ ਪਾਇਆ ਸ਼ੇਰੂ, ਇਹ ਕਾਰਵਾਈ ਤੈਨੂੰ ਬਹੁਤ ਮਹਿੰਗੀ ਪਏਗੀ। ਸ਼ੁਕਰ ਕਰ ਤੇਰੇ ਤੇ ਮੇਰਾ ਹੱਥ ਹੀ ਉੱਠਿਆ ਹੈ, ਤੇਰੇ ਵਰਗੇ ਕੁੱਤੇ ਨੂੰ ਤੇ ਗੋਲੀ ਮਾਰ ਦੇਣੀ ਚਾਹੀਦੀ। ਚੌਧਰੀ ਸਾਹਿਬ, ਮਾਰ ਧਾੜ ਤੇ ਉਹ ਵੀ ਪਿੰਡ ਦੇ ਮੋਹਤਬਰ ਬੰਦਿਆਂ 'ਚ। ਕੁਛ ਨਹੀਂ ਇੰਸਪੈਕਟਰ ਸਾਹਿਬ, ਆ ਪਿੰਡ ਦਾ ਫੌਜੀ ਛੁੱਟੀ ਆਇਆ ਸੀ, ਮੈਂ ਕਿਹਾ ਤੋਂ ਡਿਫੈਂਸ ਦੇ ਦੋ ਪੰਜ ਹੀ ਸਿੱਖ ਲਈਏ, ਕਿਤੇ ਕੰਮ ਆਉਣਗੇ। ਅੱਛਾ, ਤੁਸੀਂ ਇੱਧਰ ਕਿੱਧਰ? ਮੈਂ ਜ਼ਰਾ ਸਰਪੰਚ ਸਾਹਿਬ ਦੇ ਘਰ ਜਾ ਰਿਹਾ ਸੀ, ਅਚਾਨਕ ਨਜ਼ਰ ਤੁਹਾਡੇ ਵੱਲ ਪੈ ਗਈ, ਬਈ ਦੇਖੀਏ ਕੀ ਕਰ ਰਹੇ ਹੈ। ਅੱਛਾ ਅੱਛਾ, ਆਓ ਚਲੀਏ। ਚਲੋ, ਕਾਫੀ ਦਿਲਚਸਪ ਆਦਮੀ ਲੱਗ ਗਏ। ਕੀ ਮੈਂ ਜਨਾਬ ਦਾ ਨਾਂ ਜਾਣ ਸਕਦਾ? ਸ਼ਮਸ਼ੇਰ ਸਿੰਘ। ਸ਼ਮਸ਼ੇਰ ਸਿੰਘ, ਸ਼ੁਕਰੀਆ ਮਿਸਟਰ ਸ਼ਮਸ਼ੇਰ ਸਿੰਘ। ਸ਼ੁਕਰੀਆ ਕਿਸ ਗੱਲ ਦਾ? ਸਰਪੰਚ ਸਾਹਿਬ ਦੇ ਘਰ ਤੱਕ ਪਹੁੰਚਾਉਣ ਦਾ। ਪਰ ਮੈਂ ਤਾਂ ਤੁਹਾਨੂੰ ਆਪਣੇ ਘਰ ਲੈ ਕੇ ਆਇਆ। ਪਰ ਮੈਂ ਤਾਂ ਸਰਪੰਚ ਸਾਹਿਬ ਦੇ ਘਰ ਜਾਣਾ। ਦਰਅਸਲ ਸਰਪੰਚ ਸਾਹਿਬ ਸਰਦਾਰ ਦਲੀਪ ਸਿੰਘ ਮੇਰੇ ਹੀ ਪਿਤਾ ਜੀ ਦਾ ਨਾਂ ਹੈ। ਵਾਟ, ਆਓ ਚੱਲੀਏ, ਹੁਣ ਇੱਥੇ ਤਾਂ ਨਹੀਂ ਖੜੇ ਰਹਿਣਾ। ਰਾਣੋ, ਠੰਡਾ ਪਾਣੀ ਲੈ ਕੇ ਆਈ? ਬੈਠੋ ਭਾਜੀ। ਹਾਂਜੀ ਇੰਸਪੈਕਟਰ ਸਾਹਿਬ, ਕਿਹੜੇ ਕਾਲਜ ਪੜ੍ਹਦੇ ਰਹੇ ਹੋ? ਮੈਂ ਕਾਲਜ ਹੈ। ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ? ਹਾਂ ਹਾਂ, ਬੀਏ 'ਚ ਅਸੀਂ ਇਕੱਠੇ ਹੀ ਪੜ੍ਹਦੇ ਸੀ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਰਾਣੋ, ਹਾਂਜੀ, ਬਾਪੂ ਜੀ ਕਿੱਥੇ? ਵੀਰ ਜੀ, ਬਾਪੂ ਜੀ ਤਾਂ ਸ਼ਹਿਰ ਗਏ ਹੋਏ ਨੇ। ਚਲੋ ਕੋਈ ਨਹੀਂ, ਮੈਂ ਫੇਰ ਆ ਜਾ। ਮੌਜਾਂ ਤਾਂ ਲੱਗੀਆਂ ਰਹਿੰਦੀਆਂ। ਇੱਕ ਗੱਲੋਂ ਤਾਂ ਸਰਕਾਰ ਨੇ ਚੰਗਾ ਕੀਤਾ। ਕੀ ਚੰਗਾ ਕੀਤਾ? ਓਏ ਗੱਲ ਇੰਜਾ ਬਈ, ਜੇ ਸਰਕਾਰ ਇਹ ਪੜ੍ਹਾਉਣ ਦਾ ਪ੍ਰੋਗਰਾਮ ਨਾ ਸ਼ੁਰੂ ਕਰਦੀ ਨਾ, ਤਾਂ ਸਾਡੇ ਵਰਗਿਆਂ ਨੇ ਜਨਾਨੀ ਨੂੰ ਹੱਥ ਲਾਉਣ ਨੂੰ ਵੀ ਤਰਸਣਾ ਸੀ, ਤੇ ਹੁਣ ਆਪਾਂ ਕਦੇ ਕਦੇ ਚੰਦਰਾਣੀ ਨੂੰ ਹੱਥ ਲਾ ਲਈਦਾ। ਓਏ ਪਤੰਦਰਾ, ਕਿਉਂ ਮੌਤ ਨੂੰ ਵਾਜਾਂ ਮਾਰਦਾ? ਜੇ ਤੇਰੇ ਨੇਕ ਵਿਚਾਰਾਂ ਦਾ ਪਤਾ ਲੱਗ ਗਿਆ ਨਾ ਬੱਗੇ ਨੂੰ, ਤਾਂ ਤੇਰੇ ਵਾਲਾ ਘੋਗਾ ਚਿੱਤ ਹੋ ਜੂ। ਸਮਝ ਗਿਆ, ਚੁੱਪ ਕਰ, ਨਾਲੇ ਸਕੂਲ ਆ ਗਿਆ। ਸਾਡਾ ਅੱਜ ਦਾ ਵਿਸ਼ਾ ਹੈ ਸਾਡੀ ਜ਼ਿੰਦਗੀ ਅਤੇ ਨਸ਼ੇ। ਆ ਜਾਈਏ ਜੀ, ਆ ਜਾਓ ਜੀ। ਆ ਕੀ ਲਈ ਆਉਂਦੇ ਹੋ? ਪਤੀਲਾ ਆਇਆ ਜੀ। ਇਹਦੇ ਵਿੱਚ ਕੀ ਹੈ? ਆ ਰਿੰਨਾ ਸੀ ਜੀ। ਉਹ ਬੋਲਦਾ ਕਿਉਂ ਨਹੀਂ? ਕੱਦੂ ਆ ਜਾ, ਹੁਣ ਬੋਲ। ਓ ਜੀ, ਰਾਤ ਤਾਂ ਰਿੰਨੀ ਜਾਂਦੇ ਆ, ਗੱਲਦਾ ਹੀ ਨਹੀਂ। ਨਾ ਕੀ ਰਿੰਨੀ ਜਾਂਦੇ ਹੋ, ਕੀ ਨਹੀਂ ਗੱਲਦਾ? ਕੁੱਕਾਣਾ ਨਾ, ਇਹ ਕੋਈ ਹੋਟਲ ਹੈ, ਇਹ ਸਕੂਲ ਹੈ, ਸਕੂਲ। ਮਾਸਟਰ ਤਾਂ ਬੱਚਿਆਂ ਦੀ ਜ਼ਿੰਦਗੀਆਂ ਗਾਲ ਦਿੰਦੇ, ਤੁਸੀਂ ਸਾਡਾ ਕੁੱਕੜ ਨਹੀਂ ਗਾਲ ਸਕਦੇ? ਜ਼ਿਆਦਾ ਬੋਲੋ ਨਹੀਂ ਤੇ ਆਰਾਮ ਨਾਲ ਬੈਠੋ, ਕਦੇ ਕੋਈ ਕੰਮ ਦੀ ਗੱਲ ਵੀ ਕਰ ਲਿਆ ਕਰੋ। ਬਹਿ ਜਾਂਦੇ ਆ ਜੀ, ਬਹਿ ਜਾਂਦੇ ਆ, ਫੇਰ ਆ ਜਾ ਵੀ ਆਉਂਦੇ ਆ, ਬਹਿ ਜਾ। ਮੈਂ ਆ ਰਹਾ, ਮੈਂ ਆ ਰਹਾ। ਤੇ ਮੈਂ ਅੱਜ ਦੱਸ ਰਹੀ ਸੀ ਸਾਡੀ ਜ਼ਿੰਦਗੀ ਤੇ ਨਸ਼ੇ, ਸਾਡੀ ਜ਼ਿੰਦਗੀ ਤੇ ਨਸ਼ੇ ਦਾ ਕੀ ਅਸਰ ਪੈਂਦਾ ਹੈ, ਅੱਜ ਮੈਂ ਤੁਹਾਨੂੰ ਖੁੱਲ ਕੇ ਦੱਸਾਂਗੀ। ਆ ਵੇਖੋ, ਆ ਇੱਕ ਪਾਣੀ ਦਾ ਗਿਲਾਸ, ਆ ਇੱਕ ਸ਼ਰਾਬ ਦਾ ਗਿਲਾਸ, ਇਹਨਾਂ ਵਿੱਚ ਮੈਂ ਦੋ ਕੀੜੇ ਪਾਵਾਂਗੀ, ਤੁਸੀਂ ਧਿਆਨ ਨਾਲ ਵੇਖਣਾ। ਆ ਵੇਖੋ ਗਲਾਸ, ਜਿਹੜਾ ਪਾਣੀ ਵਾਲਾ ਗਲਾਸ ਹੈ ਉਹਦੇ ਵਾਲਾ ਕੀੜਾ ਜ਼ਿੰਦਾ ਹੈ ਤੇ ਸ਼ਰਾਬ ਵਾਲਾ ਕੀੜਾ ਮਰ ਗਿਆ। ਹਾਂ, ਤੇ ਤੁਸੀਂ ਫਿਰ ਇਸ ਗੱਲ ਤੋਂ ਕੀ ਸਮਝੇ ਹੋ? ਮੈਂ ਦੱਸਦਾ ਜੀ, ਮੈਂ ਸਮਝ ਗਿਆ। ਸ਼ਾਬਾਸ਼, ਜ਼ਰਾ ਖੜੇ ਹੋ ਕੇ ਸਾਰਿਆਂ ਨੂੰ ਦੱਸੋ ਤੁਸੀਂ ਕੀ ਸਮਝੇ ਹੋ। ਐ ਸਾਥੀਓ, ਆ ਜਿਹੜਾ ਬੀਬੀ ਜੀ ਨੇ ਤਜਰਬਾ ਜਿਹਾ ਕਰਕੇ ਦਿਖਾਇਆ ਨਾ, ਇਹਦਾ ਮਤਲਬ ਬਿਲਕੁਲ ਸਾਫ ਹੈ। ਸ਼ਰਾਬ ਬੜੀ ਚੰਗੀ ਚੀਜ਼ ਹੈ, ਇਹਨੂੰ ਪੀਣ ਦੇ ਨਾਲ ਢਿੱਡ ਦੇ ਸਾਰੇ ਕੀੜੇ ਮਰ ਜਾਂਦੇ ਆ। ਕਰਾਂ ਮੈਂ ਸਾਰਾ ਜਦੋਂ ਤੇਰੀ ਤਸਵੀਰ ਦਾ ਪੈਂਦਾ ਇੱਕ ਲੇਖਾ ਮੈਨੂੰ ਸੋਹਣੀ ਸੱਸੀ ਹੀਰ ਦਾ। ਕਦੇ ਪਹਿਲਾਂ ਵੀ ਬੱਗਾ ਮਿਲਿਆ ਸੀ? ਇੱਕ ਦਿਨ ਅਮਰੂ ਆਇਆ ਸੀ, ਕਹਿੰਦਾ ਸੀ ਬੱਗੇ ਨੇ ਚਾਹ ਤੇ ਬੁਲਾਇਆ। ਮੋਣੀ, ਇੱਕ ਗੱਲ ਕਹਾਂ? ਹਾਂ ਦੱਸ। ਤੈਨੂੰ ਵੇਖ ਕੇ ਬੱਗੇ ਦਾ ਤਾਂ ਕੀ,
दुनिया बनाने वाले का भी मान डोल जाए। सच चल झूठा ना बेटे। सारे पिंड चो जवान सोनिए तू है मेरी जिंद मेरी जान सोनिए झूठ नत जानी कदे मुंडिया दी ताणी झूठ नत जानी कदे मुंडिया दी ताणी तेरी चढ़ दी जवानी है चढ़ दी जवानी है तू बाड़ सोनिए तेरी चढ़ दी जवानी है तू बाड़ सोनिए तेरी चढ़ दी जवानी है तू बाड़ सोनिए जवानी मान सोनी है तू मेरी कितनी मान सोनी है।
ਵਾਲਿਓ ਜੇ ਕਿਤੇ ਅੱਜ ਥਾਣੇਦਾਰ ਮੌਕੇ ਤੇ ਨਾ ਪਹੁੰਚਦਾ ਮੈਂ ਲਫੜ ਮਾਰਨਾ ਸੀ ਸਾਲੇ ਓਏ ਹੌਲੀ ਮਾਰੋਏ ਯਾਰਾਂ ਨਾਲ ਯਾਰੀ ਆ ਤੇ ਕੰਮ ਸਰਕਾਰੀ ਆ ਸੇਕ ਤਾਂ ਮੈਂ ਹੌਲੀ ਦੇ ਰਿਹਾ ਮੋਤੀਆਂ ਵਾਲਿਓ ਪਰ ਲੱਗਦਾ ਫੌਜੀ ਦਾ ਹੱਥ ਕੁਝ ਜ਼ਿਆਦਾ ਹੀ ਭਾਰਾ ਸੀ ਓਏ ਫੌਜੀ ਦਾ ਹੱਥ ਭਾਰਾ ਨਹੀਂ ਸੀ ਉਹ ਬਰਸੀਨ ਚ ਰੋੜ ਜਿਹਾ ਪਿਆ ਸੀ ਉਹ ਚੁੱਪ ਗਿਆ ਇਹ ਤਾਂ ਹੁਣ ਮਨ ਨੂੰ ਸਮਝਾਉਣ ਵਾਲੀ ਗੱਲ ਹੈ ਵੈਸੇ ਜਦਣ ਦਾ ਫੌਜੀ ਪਿੰਡ ਚ ਆਇਆ ਸਾਲੇ ਨੇ ਜੀਣਾ ਦੁੱਬਰ ਕੀਤਾ ਪਿਆ ਸਾਡਾ ਲੱਗਦਾ ਜੇ ਦੋ ਚਾਰ ਦਿਨ ਪਿੰਡ ਚ ਹੋਰ ਕੱਟ ਗਿਆ ਇਹ ਹਿਸਾਬ ਨਾਲ ਤਾਂ ਸਾਨੂੰ ਪਿੰਡ ਛੱਡਣਾ ਹੀ ਪੈਣਾ ਕਿਉਂਕਿ ਇੱਕ ਮਿਆਨ ਚ ਦੋ ਤਲਵਾਰਾਂ ਨਹੀਂ ਟਿਕ ਸਕਦੀ ਓਏ ਅਮਰੂ ਤੂੰ ਫਿਕਰ ਨਾ ਕਰ ਵੇਲਾ ਆਉਣ ਤੇ ਤਾਂ ਮੈਂ ਉਹ ਮਿਆਨ ਹੀ ਤੋੜ ਕੇ ਰੱਖ ਦਿਆਂਗਾ ਵੇਲਾ ਪਤਾ ਨਹੀਂ ਕਦੋਂ ਆਊ ਫੌਜੀ ਦਾ ਕੱਲ ਨੂੰ ਛੁੱਟੀ ਕੱਟ ਕੇ ਚੱਲਿਆ ਵੈਸੇ ਇੱਕ ਸਕੀਮ ਆ ਮੋਤੀਆਂ ਵਾਲਿਓ ਜੇ ਤੁਸੀਂ ਮੰਨੋ ਤਾਂ ਛੇਤੀ ਬੋਲ ਕੱਲ ਨੂੰ ਫੌਜੀ ਨੇ ਸਟੇਸ਼ਨ ਤੇ ਤਾਂ ਜਾਣਾ ਹੀ ਆ ਤੇ ਕਿਉਂ ਨਾ ਉਹ ਤੈਨੂੰ ਕਿੰਨੀ ਵਾਰੀ ਕਿਹਾ ਬੁਝਾਰਦਾ ਭਾਈ ਗੱਲ ਨਾ ਕਰਿਆ ਕਰ ਸਾਫ ਸਾਫ ਦੱਸਿਆ ਕਰ ਕੰਨ ਕਰੋ ਹਾਂ ਓਏ ਸੁਣਨਾ ਜਿਆ ਆਲੋ ਜਨਾਬ ਤੁਹਾਡਾ ਸਮਾਨ ਓ ਤੇਰੀ ਫਾੜਕ ਨੇ ਵੀ ਹੁਣੇ ਲੱਗਣਾ ਸੀ ਸ਼ੇਰੂ ਤੇਰੀ ਕਿਸਮਤ ਚੰਗੀ ਸੀ ਅੱਜ ਫੇਰ ਬਚ ਗਿਆ ਬੀਏ ਪਾਸ ਬੰਦਾ ਇਹੋ ਜਿਹਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਯਾਰ ਇੱਕ ਗੱਲ ਆਖਾਂ ਬੰਦਾ ਤੂੰ ਬੜਾ ਹੀ ਦਿਲਚਸਪ ਹੈ ਜੇ ਤੈਨੂੰ ਫੌਜ 'ਚ ਭਰਤੀ ਕਰਵਾ ਦਿਆਂ ਤਾਂ ਕੈਸਾ ਰਹੇਗਾ ਅੰਨਾ ਕੀ ਭਾਲੇ ਦੋ ਅੱਖਾਂ ਇਸ ਤੋਂ ਵੱਧ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ ਜਨਾਬ ਪਹਿਲੀ ਗੱਲ ਤਾਂ ਇਹ ਹੈ ਤੂੰ ਮੈਨੂੰ ਜਨਾਬ ਨਹੀਂ ਕਹਿਣਾ ਮੇਰਾ ਨਾਂ ਸ਼ਮਸ਼ੇਰ ਸਿੰਘ ਹੈ ਤੇ ਤੂੰ ਮੈਨੂੰ ਸ਼ੇਰੂ ਕਹਿਣਾ ਇਹ ਗੱਲ ਹੈ ਤਾਂ ਸਿੱਟ ਹੱਥ ਲੈ ਤੂੰ ਵੀ ਕੀ ਯਾਦ ਰੱਖੇਗਾ ਕਿ ਕਿਸੇ ਨੂੰ ਯਾਰ ਬਣਾਇਆ ਇਹ ਹੋਈ ਨਾ ਦਿਲਦਾਰਾਂ ਵਾਲੀ ਗੱਲ ਜਿੰਨੀ ਮਰਜ਼ੀ ਦਾਰੂ ਪੀ ਲਓ ਮੋਤੀਆਂ ਵਾਲਿਓ ਪਰ ਇਹ ਦਿਲ ਦੀ ਅੱਗ ਨਹੀਂ ਜੇ ਬੁਝਣ ਵਾਲੀ ਇਹ ਤਾਂ ਹੁਣ ਸਰਪੰਚਣੀ ਦੇ ਖੂਨ ਨਾਲੇ ਬੁਝੂ ਤਾਂ ਕਿ ਸ਼ੇਰ ਨੂੰ ਪਤਾ ਲੱਗ ਜੇ ਕਿ ਜਦੋਂ ਸ਼ੇਰ ਜ਼ਖਮੀ ਹੁੰਦਾ ਤਾਂ ਉਹ ਕਿਸੇ ਦੀ ਵੀ ਜਾਨ ਲੈ ਸਕਦਾ ਗੱਲ ਤਾਂ ਤੂੰ ਪੂਰੀ ਪਤੇ ਦੀ ਕੀਤੀ ਆ ਅਮਰੂ ਆਲੇ ਦੁਆਲੇ ਦੇ ਦਸਾਂ ਪਿੰਡਾਂ ਵਿੱਚ ਕਦੇ ਕਿਸੇ ਦੀ ਹਿੰਮਤ ਨਹੀਂ ਹੋਈ ਕਿ ਉਹ ਪੱਕੇ ਨਾਲ ਅੱਖ ਵੀ ਮਿਲਾ ਸਕੇ ਨਿਉਂ ਦਾ ਹੁਣ ਸ਼ੇਰੂ ਨੇ ਦਿੱਤਾ ਹੈ ਤੇ ਬਾਜੀ ਹੁਣ ਪੱਕਾ ਮੁੜੇਗਾ ਯਾਰਾਂ ਨਾਲ ਯਾਰੀ ਆ ਤੇ ਕੰਮ ਸਰਕਾਰੀ ਆ ਚਿੰਗਾਰੀ ਨੂੰ ਹਵਾ ਦੇਣੀ ਤਾਂ ਕੋਈ ਅਮਰੂ ਤੋਂ ਸਿੱਖੇ ਰਾਮਲਾਲ ਕੀ ਗੱਲ ਅੱਜ 11 ਵਜੇ ਛੁੱਟੀ ਹੋ ਗਈ ਕਿਉਂਕਿ ਮੈਡਮ ਜੀ ਸਰਪੰਚ ਦੇ ਘਰ ਵਾਲੀ ਦਾ ਖੂਨ ਹੋ ਗਿਆ ਖੂਨ ਕਰੇਗਾ ਚਾਵਾਨੀ
ਜਿੰਦਾ ਲੱਗੇ ਪਹਾੜ ਪਿਆ ਹੋਏ ਤੇਰੀ ਮੌਤ ਮਾਰ ਗਈ ਮੈਨੂੰ ਬੇੜੇ ਵਿੱਚ ਉਜਾਰ ਪਿਆ ਮਿੱਟੀ ਹੋਇਆ ਤਨ ਮੇਰਾ ਜੋ ਚੁੱਕਦਾ ਲੱਗੇ ਪਹਾੜ ਪਿਆ ਆਪਣੇ ਮੋਢੇ ਉੱਤੇ ਤੇਰੀ ਅਰਥੀ ਕਿਵੇਂ ਉਠਾਵਾਂ ਨੀ ਤੂੰ ਤਾਂ ਅਮੀਏ ਤੁਰ ਚੱਲੀ ਹੁਣ ਕੌਣ ਕਰੇਗਾ ਚਾਵਣੀ ਤੂੰ ਤਾਂ ਅਮੀਏ ਤੁਰ ਚੱਲੀ ਹੁਣ ਕੌਣ ਕਰੇਗਾ ਚਾਵਣੀ ਪਹਿਲਾਂ ਆਪਣੀ ਸ਼ਕਲ ਤਾਂ ਦੇਖ ਲੈਣੀ ਸੀ ਬੂਝੀਓ ਕਿਉਂ ਦਫਾ ਹੋ ਜਾਓ ਇੱਕ ਮਿੰਟ ਮੋਤੀਆਂ ਵਾਲਿਓ ਯਾਰਾਂ ਨਾਲ ਯਾਰੀ ਆ ਤੇ ਕੰਮ ਸਰਕਾਰੀ ਆ ਆਪਾਂ ਇਹਨਾਂ ਦੀ ਫੋਟੋ ਨਾ ਖਿੱਚ ਲਈਏ ਇੱਕ ਬਹਾਦਰੀ ਦਾ ਕਾਰਨਾਮਾ ਚੇਤੇ ਰਿਹਾ ਕਰੂ ਬੜੇ ਬਹੁਤ ਤੁਹਾਡੇ ਜੰਮਣ ਦੇ ਕਿਵੇਂ ਮੂੰਹ ਰੰਗਾਇਆ ਜਿਵੇਂ ਸਾਲੇ ਹੋਲੀ ਖੇਡ ਕੇ ਆਏ ਹੁੰਦੇ ਆ ਕੀ ਕਰਦਾ ਸਾਲਿਆਂ ਦੇ ਇੱਕ ਇੱਕ ਲਵੜ ਮਾਰਾ ਮੂੰਹ ਤੇ ਬਸ ਰੱਬ ਨੂੰ ਬੱਕਾ ਬਹੁਤ ਸੁਣ ਲਈ ਤੇਰੀ ਬਕਵਾਸ ਹੁਣ ਤੂੰ ਦੇਖੀ ਮੈਂ ਕਿਵੇਂ ਖੂਨ ਦੀ ਹੋਲੀ ਖੇਡਦਾ ਜਿਹਨੂੰ ਸਰਪੰਚ ਦੀਆਂ ਆਉਣ ਵਾਲੀਆਂ ਸੱਤ ਪੁਸ਼ਤਾਂ ਯਾਦ ਰੱਖਣਗੀਆਂ Look!
चलो अंदर बैठो। मैं क्या सोने हो? जे अपना नहीं तो किसी दूसरे की इज्जत का ख्याल कर लिया करो। ये मतलब? रब ने इतना सोहना रंग रूप दिता है तो यदा ही ख्याल कर लेना सी। नाले लोग की कहेंगे? इंस्पेक्टर की होने वाली घर वाली सड़कों पर पैदल तुरी फिर दी है। आओ मैं घर छड़ दिना। नहीं मैं तुर के चली जावांगी। ना जीवित बैठने तो संग लगती है जा पुलिस वाले ते इतबार नहीं रहा। नहीं जी ऐसी तो कोई गल नहीं। फिर बैठने च नहीं देरी क्यों है? ਸਸੀਗਾਲ ਮਾਲਕੋ ਕਦੀ ਸਾਨੂੰ ਵੀ ਝੂਠੀ ਝਾੜੀ ਦੇ ਦਿਆ ਕਰੋ। ਤੁਹਾਡਾ ਹੀ ਬੰਦੋਬਸਤ ਕਰਦਾ ਫਿਰਦਾ ਪੁੱਤਰਾ ਝੂਟੀਆਂ ਤਾਂ ਕੀ ਹੁਲਾਰੇ ਦਊਂ ਹੁਲਾਰੇ ਮੌਕਾ ਲੈਣ ਦੇ। ਤੂੰ ਤਾਂ ਜਦੋਂ ਹੁਲਾਰੇ ਦਏਗਾ ਦੇਖੀ ਜਾਊ ਪਹਿਲਾਂ ਆਪ ਤਾਂ ਹੁਲਾਰੇ ਲੈ ਲੈ। ਓਏ ਕੰਦੂਆ अपन स्कूल जान दा एक ता वैदा हो गया। ओए ओ की ओए ही दुनिया दे रंग टंग ते पता लग गया माड़े मोटे। ओए सच पने दुनिया दे रंगा नु तू माल तैयार कर। माल इंदा कर राशन दा देना मैं तू माल आपे तैयार कर ली। नाले गल सुन हाथ धो के लबेड़िया जवे रूड़ियां बोलदा है। ओए तू पत्ते गांडा मैं पानी ले गया। छड़े बंदे नाल जनानी दी चुन्नी खा जाए तो साल लाउंदा नहीं। आपां नूं तां चदराणी हथ फड़ के लिखना सिखा दिया लिखना। मैनू तां लगदा तेरे दिन तो लद गए। तू तो मरना ही मरना पतंदरा ते मेरे भी पटे पवाने ने। तेनू किन्नी बारी क्या चदरानी बारे फालतू गल्ला ना करया कर। जगदेव वीर जी शेरू वीर जी ने कमाल कर दिती सारे देश दे अखबारा च उन्हां दी चर्चा है। एवें कुड़ी नाल पंगा लैके कुट खली होनी है। नहीं वीर जी नहीं ਇਹ ਜੀ ਕੋਈ ਗੱਲ ਨਹੀਂ ਹੈਗੀ। ਉਹ ਜਿਹੜੀ ਬੱਸ ਵਿੱਚ ਜਾ ਰਹੇ ਸੀ ਨਾ ਉਹਨੂੰ ਡਾਕੂਆਂ ਨੇ ਘੇਰ ਲਿੱਤਾ ਤੇ ਉਹਨਾਂ ਨੇ ਆਪਣੀ ਜਾਨ ਤੇ ਖੇਡ ਕੇ ਸਾਰੇ ਲੋਕਾਂ ਦੀ ਜਾਨ ਬਚਾਈ ਹੈ। ਫਿਰ ਤਾਂ ਵਾਕਈ ਬਹੁਤ ਬਹਾਦਰੀ ਦਾ ਕੰਮ ਕੀਤਾ ਹੈ। ਹਾਂਜੀ ਦੇਖੋ ਅਖਬਾਰਾਂ ਨੇ ਉਹਨਾਂ ਦੀ ਕਿੰਨੀ ਤਾਰੀਫ ਕੀਤੀ ਹੈ। ਮੈਂ ਕਿਹੜਾ ਜਨਾਬ ਦੇ ਫੁੱਲ ਲਾ ਲਿਆ ਹੈ ਮੈਂ ਵੀ ਤਾਂ ਤਾਰੀਫ ਹੀ ਕੀਤੀ ਹੈ। ਤੁਹਾਡੇ ਦੋਸਤ ਨੇ ਤਾਂ ਬਹੁਤ ਵੱਡਾ ਕਾਰਨਾਮਾ ਕਰ ਦਿੱਤਾ। ਮੇਰਾ ਦੋਸਤ ਤੇਰਾ ਕੁਝ ਨਹੀਂ ਲੱਗਦਾ। अच्छा रानू बापू जी घर नहीं तू अपना ख्याल रखी मेरी सास श्री अकाल कही। अच्छा अच्छा रानू मैं भी चलती। अच्छा गल तो सुन ले तेन फिर याद करा दें कल नू अपने पिंड तियां दा त्यार मनाया जाना है ते तू जरूर आना है। तियां मर गई मैं हाय मर गई मैं।
ਤੈਨੂੰ ਦਿੱਤਾ ਧੱਕਾ ਮੈਨੂੰ ਦਿੱਤਾ ਕਹਿੰਦੇ ਚੱਲ ਰੇਲ ਗੱਡੀ ਡਿੱਗੀ ਵਿੱਚ ਮੱਤੀ ਮੱਤੀ ਲੱਗ ਗਈ ਅੱਡੀ ਵਿੱਚ ਡਿੱਗੀ ਮੱਤੜਾ ਨੂੰ ਹੈ ਪੁਸਾ ਸੱਟ ਵੱਜੀ ਵੇ ਦੇ ਦੀਆਂ ਉਡੀਕਾਂ ਮੈਨੂੰ ਉਹ ਅਜੇ ਆਇਆ ਨਹੀਂ ਦੇ ਦੀਆਂ ਉਡੀਕਾਂ ਮੈਨੂੰ ਉਹ ਅਜੇ ਆਇਆ ਨਹੀਂ ਉਹ ਦੇ ਦਿਆ ਹਕੀਮ ਕੋਈ ਰੱਬ ਨੇ ਬਣਾਇਆ ਨਹੀਂ ਉਹ ਦੇ ਦਿਆ ਹਕੀਮ ਕੋਈ ਰੱਬ ਨੇ ਤੇਰੀ ਮੈਨੂੰ ਲੱਗੇ ਮੇਰੀ ਵੀ ਤਿੜਕ ਗਈ ਹੱਡੀਏ ਕਿਤੇ ਵਿੱਚ ਨੱਚੀ ਮੈਂ ਤਿਲਕ ਗਈ ਅੱਡੀਏ ਕਿ ਮੈਂ ਤੜਾ ਹੈ ਪੁੱਠਾ ਸੱਟ ਲੱਗੀ ਏ ਭਾਬੀ ਤੇ ਨਣਾਨ ਦੋਵੇਂ ਇਕੱਠੀਆਂ ਹੀ ਨੱਚੀਆਂ ਭਾਬੀ ਤੇ ਨਣਾਨ ਦੋਵੇਂ ਇਕੱਠੀਆਂ ਹੀ ਨੱਚੀਆਂ ਨੱਚੀਆਂ ਸਵੇਰ ਤੱਕ ਨੀਂਦ ਵੀ ਨਾ ਸਕੀਆਂ ਨੱਚੀਆਂ May I come in, sir? Please come. Shabash. Well done, my son. You have done a great job. Congratulations. Bahut bahut vadhai hove. Vadhai kis gal di, sir? Baitho dass deyan. Desh bhar diyan akhbaran ch tuhadi bahaduri di khabar chhapi hai. Jehda tusi bas musafiran di jaan bachai dakhon to. Bravo. I am really proud of you. Sara tuhade ashirwad hai, sir. Now, main chahunda hai assi is din nu celebrate kariye. ਥੈਂਕ ਯੂ ਸਰ ਜੱਗਾ ਕਦੋਂ ਆ ਰਿਹਾ ਜੱਗਾ ਜੱਗਾ ਪਹੁੰਚ ਜਾਏਗਾ ਸਰ ਡਿਨਰ ਤੱਕ ਪਹੁੰਚ ਜਾਏਗਾ ਐਟ ਦੀ ਡਿਨਰ ਵੀ ਵਿਲ ਹੈਵ ਅ ਗੈਟ ਟੁਗੇਦਰ ਇਨ ਆਫੀਸਰ ਮੈਸ ਓਕੇ ਥੈਂਕ ਯੂ ਸਰ ਥੈਂਕ ਯੂ ਵੈਰੀ ਮਚ ਮੈਂਸ਼ਨ ਆਫ ਮਾਈ ਸਨ ਉਹ ਐਨਾ ਕਿ ਆ ਜਾ ਫੌਜੀਆ ਉਹ ਸ਼ਾਤ ਹੁਣ ਨੇ ਸਕੂਟਰ ਚੱਲਦਾ ਮੈਂ ਲੈ ਕੇ ਆ ਜਾ ਫੌਜੀਆ ਲੈ ਕਰ ਲਾ ਗੱਲ ਸੱਤਿਆ ਸੀ ਫੌਜੀ ਤੇ ਆ ਗਿਆ ਥਾਣੇਦਾਰ ਸਤਿ ਸ਼੍ਰੀ ਅਕਾਲ ਮਾਈ ਬਾਪ ਓਏ ਮਾਈ ਬਾਪ ਦੇ ਪੁੱਤਰੋ ਸੜਕ ਤੇ ਕੁੜੀ ਨੂੰ ਛੇੜਦੇ ਫਿਰਦੇ ਹੋ ਦਫਾ ਹੋ ਜਾਓ ਨਹੀਂ ਤਾਂ ਵੱਡੇ ਘਰ ਭੇਜ ਦਿਆਂਗਾ ਸਾਡੀ ਕੀ ਮਸਾਲ ਕੇ ਕੁੜੀ ਨੂੰ ਛੇੜੀਏ ਤੁਸੀਂ ਗੱਡੀ ਮਾੜੀ ਅੱਗੇ ਕਰੋ ਤਾਂ ਅਸੀਂ ਫੁਰ ਕੁਣੀ ਦੇ ਕੇ ਰੋਬ ਝਾੜਦਾ ਸੀ ਨਾਲੇ ਮਾਣੇ ਤੇ ਹਰ ਕੋਈ ਰੋਬ ਪਾ ਲੈਂਦਾ ਚੱਪਣਾ ਨਾ ਉਦੋਂ ਕਿੱਥੇ ਸੀ ਜਦੋਂ ਬੱਗੇ ਨੇ ਉਹ ਸਰਪੰਚ ਦੀ ਘਰ ਵਾਲੀ ਮਾਰਦੀ ਨਾ ਬੱਗੇ ਨੇ ਤਾਂ ਜ਼ੋਰ ਚੱਲਿਆ ਨੀ ਨਾਲੇ ਹੁਣ ਸਰਪੰਚ ਦੇ ਘਰ ਰੋਜ਼ ਦੇ ਤਿੰਨ ਤਿੰਨ ਗੇੜੇ ਮਾਰਦਾ ਓਏ ਚੱਲ ਛੱਡ ਪਰੇ ਆਪਾਂ ਕੀ ਲੈਣਾ ਚੱਪਣਾ ਅਖੇ ਝੋਟਿਆਂ ਦਾ ਪੇੜ ਸ਼ੇਰੂ ਨੇ ਪਤਾ ਲਗਾਉਣ ਲਈ ਕਿਹਾ ਸੀ ਇਸ ਲਈ ਇਹ ਗੱਲ ਮੈਂ ਸ਼ੇਰੂ ਨੂੰ ਦੱਸਾਂਗੀ ਲੇਡੀਜ਼ ਐਂਡ ਜੈਂਟਲਮੈਨ ਅੱਜ ਅਸੀਂ ਇੱਥੇ ਕਿਉਂ ਇਕੱਠੇ ਹੋਏ ਹਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਸਾਡੇ ਇੱਕ ਬਹਾਦਰ ਜਵਾਨ ਲੈਫਟੀਨੈਂਟ ਸ਼ਮਸ਼ੇਰ ਸਿੰਘ ਨੇ ਬਹੁਤ ਹੀ ਬਹਾਦਰੀ ਦਾ ਕਾਰਨਾਮਾ ਦਿਖਾਇਆ ਹੈ ਜਿਸ ਨੂੰ ਤੁਸੀਂ ਪੇਪਰਾਂ ਵਿੱਚ ਵੀ ਪੜ੍ਹ ਹੀ ਲਿਆ ਹੋਵੇਗਾ ਔਰ ਮੈਨੂੰ ਮੇਰੀ ਆਪਣੀ ਪਲਟਨ ਨੂੰ ਸਾਡੀ ਆਰਮੀ ਨੂੰ ਸਾਡੇ ਹਿੰਦੁਸਤਾਨ ਨੂੰ ਇਹੋ ਜਿਹੇ ਨੌਜਵਾਨ ਬਹਾਦਰਾਂ ਦੀ ਲੋੜ ਹੈ ਔਰ ਮੈਨੂੰ ਇਸ 'ਤੇ ਮਾਣ ਹੈ ਹੁਣ ਮੈਂ ਆਪਣੇ ਬਹਾਦਰ ਲੈਫਟੀਨੈਂਟ ਸ਼ਮਸ਼ੇਰ ਸਿੰਘ ਨੂੰ ਰਿਕੁਐਸਟ ਕਰਾਂਗਾ ਕਿ ਅੱਜ ਦੇ ਦਿਨ ਨੂੰ ਹੋਰ ਵੀ ਰੰਗੀਨ ਬਣਾਉਣ ਵਾਸਤੇ ਅੱਗੇ ਆਉਣ ਅਤੇ ਸਭ ਦਾ ਮਨੋਰੰਜਨ ਕਰਨ
बाग रहेंगे ना फुलकारियां ना मैल रहेंगे ना ये अटारियां ये रहेगा ता तेरा मेरा प्यार रहेगा जेड़ा कीता सी ओ बोल इकरार रहेगा जेड़ा कीता सी ओ बोल इकरार रहेगा चढ़ जाणगे रुख अपनी ही अग बिच सड़ जाणगे ना रावी रहेगी ना चरा रहेगी ना रावी रहेगी ना चरा रहेगी जे रहेगा ता तेरा मेरा प्यार रहेगा जेड़ा कीता सी ओ बोल इकरार रहेगा जेड़ा कीता सी ओ रूप अते रंग दानी मान करीदा फुला अपनी सुगंध दानी मान करीदा ना हाथ रहेंगे लेफ्टिनेंट शमशेर सिंह शेरू हां मोनी बोल शेरू मैं मांजी दे कातल दा पता लगा लिया मांजी दा कातल कोई होर नहीं है अपने पिंड दा चौधरी बग्गा है बग्गा बग्गा पोतियां वाले थानेदार इधर किधर यारां नाल यारी आ ते काम सरकारी आ आओ इंस्पेक्टर ਕਿੱਧਰ ਦੀ ਤਿਆਰੀ ਹੋ ਰਹੀ ਹੈ ਜੱਸਾ ਤੁਹਾਡੀ ਗੱਡੀ ਵਿੱਚ ਕਿਉਂ ਜੱਸੇ ਦੇ ਕੋਈ ਗੁਨਾਹ ਹੋ ਗਿਆ ਤੁਹਾਨੂੰ ਨਹੀਂ ਪਤਾ ਨਿਹਾਲ ਸਿੰਘ ਦਾ ਭਰਾ ਦਿਆਲ ਸਿੰਘ ਵੀ ਮਰ ਚੁੱਕਾ ਹੈ ਤੇ ਕੁੱਲ ਮਿਲਾ ਕੇ ਮਰਨ ਵਾਲਿਆਂ ਦੀ ਗਿਣਤੀ 2 ਹੋ ਗਈ ਹੈ ਇਹ ਤਾਂ ਹੁਣ ਬਾਬਾ ਜੀ ਦੀ ਮਰਜ਼ੀ ਹੈ ਚਾਹੇ ਤੀਜੇ ਨੂੰ ਵੀ ਬੁਲਾ ਲੈਣ ਇੰਸਪੈਕਟਰ ਕਿਸੇ ਨੂੰ ਮਰਨ ਤੋਂ ਤਾਂ ਮੈਂ ਰੋਕ ਨਹੀਂ ਸਕਦਾ ਨਾ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਪੁਲਿਸ ਨੂੰ ਜੱਸੇ ਦੀ ਤਲਾਸ਼ ਹੈ ਫਿਰ ਵੀ ਤੁਸੀਂ ਉਹਨੂੰ ਪਿੰਡੋਂ ਬਾਹਰ ਲੈ ਗਏ ਹੋ ਤੇ ਜੱਸੇ ਨੂੰ ਨਾਲ ਲੈ ਕੇ ਵੀ ਆਇਆ ਹਾਂ ਇੰਸਪੈਕਟਰ इलाके विच कोई औरत रंडी हो जावे जां कोई कुड़ी दी इज्जत लुटी जावे तुसी अपने चार चमचे चक के मेरी हवेली ते तावा बोल देने आइंदा अगर मेरी जरूरत होवे तां मैनूं थाने बुला लेना समझे
ਤੁਹਾਡਾ ਇਹ ਸਲੋਕ ਮੇਰੀ ਸਮਝ ਵਿੱਚ ਨਹੀਂ ਆ ਰਿਹਾ। ਬਦਲ ਚੁੱਕਿਆ ਹੈ ਤੇ ਇਸ ਬਦਲਾਅ ਦੇ ਕਾਰਨ ਵੀ ਤੁਸੀਂ ਹੋ। ਹਾਂ ਇੰਸਪੈਕਟਰ, ਕੱਲ ਆਈ ਜੀ ਆ ਰਿਹਾ, ਰੈਸਟ ਹਾਊਸ ਖੁੱਲ੍ਹਾ ਰਹੇ, ਇੱਕ ਦੋ ਦਿਨ ਰੁਕਣਗੇ। ਔਰ ਮੇਰੇ ਲਈ ਕੋਈ ਸੇਵਾ? ਮੈਂ ਜੱਸੇ ਨੂੰ ਗ੍ਰਿਫਤਾਰ ਕਰਨ ਆਇਆ ਹਾਂ। ਸੌਰੀ ਇੰਸਪੈਕਟਰ, ਇਹ ਨਹੀਂ ਹੋ ਸਕਦਾ, ਜੱਸੇ ਦੀ ਜ਼ਮਾਨਤ ਹੋ ਚੁੱਕੀ ਹੈ। ਇਹ ਜਾਣਦੇ ਹੋਏ ਕਿ ਸਾਰਾ ਕਸੂਰ ਜੱਸੇ ਦਾ ਹੈ, ਫਿਰ ਵੀ ਤੁਸੀਂ ਉਹਦੀ ਮਦਦ ਕੀਤੀ? ਅੱਛਾ ਅੱਛਾ ਇੰਸਪੈਕਟਰ, ਮੈਨੂੰ ਨਹੀਂ ਸੀ ਪਤਾ ਕਿ ਜੱਸਾ ਕਸੂਰਵਾਰ ਹੈ। ਤੈਨੂੰ ਇੱਕ ਗੱਲ ਦੱਸਦੇ ਇੰਸਪੈਕਟਰ, ਜੱਸਾ ਮੇਰਾ ਆਦਮੀ ਹੈ ਤੇ ਮੈਂ ਆਪਣੇ ਆਦਮੀਆਂ ਦੇ ਫੈਸਲੇ ਅਦਾਲਤ ਤੋਂ ਬਾਹਰ ਹੀ ਕਰਦਾ। ਕਿ ਤੁਸੀਂ ਇਹ ਮੈਨੂੰ ਧਮਕੀ ਦੇ ਰਹੇ ਹੋ? ਇੰਸਪੈਕਟਰ, ਸੱਚਾਈ ਨੂੰ ਜਿਹੜਾ ਮਰਜ਼ੀ ਨਾਂ ਦੇ ਲੈ, ਫਿਲਹਾਲ ਮੈਂ ਬਹੁਤ ਥੱਕ ਚੁੱਕਿਆ, ਘਰ ਜਾ ਕੇ ਆਰਾਮ ਕਰਨਾ ਚਾਹੁੰਦਾ। ਮੇਰਾ ਰਸਤਾ ਛੱਡੋ, ਚੱਲ ਅਮਰੂ। ਜਦ ਤੱਕ ਕਾਨੂੰਨ ਵੇਚਣ ਵਾਲੇ ਕੁਰਸੀਆਂ ਤੇ ਬੈਠੇ ਹੈ, ਕਿਸੇ ਗਰੀਬ ਨੂੰ ਇਨਸਾਫ਼ ਨਹੀਂ ਮਿਲ ਸਕਦਾ। ਜਾ ਜਾ ਕੇ ਦੋ ਫਾਇਰ ਖੋਲ ਲੈ ਤਾਂ ਕਿ ਪਿੰਡ ਵਾਲਿਆਂ ਨੂੰ ਪਤਾ ਲੱਗ ਜੇ ਕਿ ਚੌਧਰੀ ਹਵੇਲੀ ਪਹੁੰਚ ਚੁੱਕਿਆ। ਦਿਨੋ ਅਮਰੂ ਪੈਕ ਬਣਾ ਯਾਰ, ਬਹੁਤ ਥਕਾਵਟ ਹੋ ਚੁੱਕੀ ਹੈ। ਉਸ ਇੰਸਪੈਕਟਰ ਦੀ ਕੀ ਮਜਾਲ ਕਿ ਪੱਗੇ ਦੇ ਹੁੰਦਿਆਂ ਜੱਸੇ ਨੂੰ ਹੱਥ ਵੀ ਲਾ ਸਕੇ। ਇੰਸਪੈਕਟਰ ਕਹਿੰਦਾ ਸੀ ਦਿਆਲਾ ਮਰ ਗਿਆ। ਵਾਹਗੁਰੂ ਕਿਰਪਾਲੇ ਦੀ ਖਬਰ ਵੀ ਛੇਤੀ ਹੀ ਸੁਣਾਵੇ। ਜੱਸਿਆ, ਜਿਹੜਾ ਤੈਨੂੰ ਕੰਮ ਕਿਹਾ ਸੀ ਉਹਦਾ ਕੀ ਬਣਿਆ? ਕੋਈ ਵੀ ਆਦਮੀ ਕੰਮ ਤੇ ਨਹੀਂ ਗਿਆ। ਹੈੱਡ ਮਾਸਟਰ ਬਹੁਤ ਗੁੱਸੇ ਵਿੱਚ ਸੀ, ਸ਼ਾਇਦ ਥਾਣੇਦਾਰ ਨੂੰ ਵੀ ਮਿਲਿਆ ਹੋਵੇ। ਫੇਰ ਕੀ ਆ ਜੇ ਥਾਣੇਦਾਰ ਨੂੰ ਮਿਲਿਆ ਸੀ? ਐਵੇਂ ਨਹੀਂ ਕਿੱਧਰ ਭੱਪਕੇ ਨੂੰ ਡਰੀਦਾ ਹੁੰਦਾ। ਚੱਲ ਛੱਡ ਪਰੇ, ਬੋਲ ਪੀਏਗਾ? ਮੈਂ ਪਹਿਲਾਂ ਵੀ ਦੱਸਿਆ ਸੀ ਮੈਂ ਸਭ ਕੁਝ ਛੱਡ ਦਿੱਤਾ। ਲੱਗਦਾ ਸਾਧ ਬਣਨ ਦਾ ਪੂਰਾ ਮਨ ਬਣਾ ਲਿਆ। ਬਣਾਵੇ ਵੀ ਕਿਉਂ ਨਾ ਮੋਤੀਆਂ ਵਾਲਿਓ, ਅੱਜ ਕੱਲ੍ਹ ਟੁੱਟੇ ਤੋਂ ਟੁੱਟੇ ਸਾਧ ਮਗਰ ਵੀ ਤੀਵਿਆਂ ਦਾ ਵਗ ਫਿਰਦਾ। ਬਹੁਤ ਹੀ ਨੇਕ ਖਿਆਲ ਹੈ, ਉਂਝ ਵੀ ਸ਼ਰਾਬ ਜਿਗਰ ਫੂਕ ਦਿੰਦੀ ਹੈ। ਵੈਸੇ ਮੇਰਾ ਕੁਝ ਵੀ ਛੱਡਣ ਦਾ ਇਰਾਦਾ ਨਹੀਂ। ਜੱਸਿਆ, ਉਹ ਕੁੜੀ ਕੌਣ ਹੈ? ਕਿਹੜੀ ਕੁੜੀ ਮਾਲਕੋ? ਓਏ ਬਾਲ ਸੁਨਹਿਰੀ ਗੱਲਾਂ। ਓਏ ਅਮਰੂ, ਕੀ ਦੱਸਿਆ ਸੀ ਤੂੰ? ਮੈਂ ਤਾਂ ਭੁੱਲ ਹੀ ਗਿਆ ਯਾਰ। ਗੱਲਾਂ ਗੁਲਾਬੀ, ਨੈਣ ਸ਼ਰਾਬੀ, ਦੁੱਧੋਂ ਚਿੱਟਾ ਰੰਗ ਮਾਲਕੋ, ਮੋਤੀਆਂ ਵਰਗੇ ਦੰਦ। ਅਮਰੂ, ਇੱਕ ਵੀ ਸ਼ਬਦ ਹੋਰ ਬੋਲਿਆ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਣਾ। ਜੱਸਿਆ, ਔਕਾਤ ਭੁੱਲ ਗਿਆ ਆਪਣੀ ਸੋਹਣਿਆ? ਤੁਹਾਨੂੰ ਨਹੀਂ ਪਤਾ ਮਾਲਕੋ ਇਹ ਕਿਹਦੀ ਗੱਲ ਕਰ ਰਿਹਾ? ਮੈਂ ਵੀ ਤਾਂ ਸੋਹਣਿਆ ਇਹੀ ਪੁੱਛਦਾ ਕਿ ਉਹ ਕੁੜੀ ਕੌਣ ਹੈ? ਉਹ ਮੇਰੀ ਮੰਗੇਤਰ ਹੈ ਤੇ ਮੇਰਾ ਉਹਦੇ ਨਾਲ ਵਿਆਹ ਹੋਣ ਵਾਲਾ। ਅਜੇ ਹੋਇਆ ਤਾਂ ਨਹੀਂ? ਓਏ ਕਰ ਲਵੀਂ ਵਿਆਹ, ਅਸੀਂ ਕਿਹੜਾ ਤੈਨੂੰ ਰੋਕਦੇ ਹਾਂ। ਵੈਸੇ ਵੀ ਤਾਂ ਤੈਨੂੰ ਮੇਰਾ ਜੂਠਾ ਗਾਣ ਦੀ ਹੀ ਆਦਤ ਪਈ ਹੋਈ ਹੈ। ਜੱਸਿਆ, ਕੁੜੀ ਭਾਵੇਂ ਕਿੰਨੀ ਸੋਹਣੀ ਕਿਉਂ ਨਾ ਹੋਵੇ, ਬੱਗੇ ਵਾਸਤੇ ਇੱਕ ਰਾਤ ਦੇ ਮਨ ਪਰਚਾਵੇ ਤੋਂ ਸਿਵਾ ਕੁਛ ਵੀ ਨਹੀਂ। ਇਹ ਕਦੇ ਨਹੀਂ ਹੋ ਸਕਦਾ ਚੌਧਰੀ ਸਾਹਿਬ, ਤੇ ਰਾਜ ਕਦੇ ਵੀ ਹਵੇਲੀ ਵਿੱਚ ਨਹੀਂ ਆਏਗੀ। ਆਪਾਂ ਫਾਰਮ ਹਾਊਸ ਲੈ ਚੱਲਾਂਗੇ। ਰਾਜ ਨਾ ਵੀ ਸੋਹਣਾ ਹੈ ਕਿਉਂ ਅਮਰੂ? ਮੋਤੀਆਂ ਵਾਲੇ ਉਹ ਨਾ ਤਾਂ ਕੁਝ ਵੀ ਨਹੀਂ, ਉਹ ਨਾ ਤਾਂ ਵੀ ਸੋਹਣੀ ਹੈ। ਮੈਨੂੰ ਉਹ ਕੁੜੀ ਚਾਹੀਦੀ ਹੈ ਜੱਸਿਆ। ਮੇਰੇ ਜਿੰਦੇ ਜੀ ਇਹ ਕਦੇ ਨਹੀਂ ਹੋ ਸਕਦਾ। ਫਿਰ ਤੂੰ ਬੇਮੌਤ ਮਾਰਿਆ ਜਾਏਗਾ ਜੱਸਿਆ। ਚੌਧਰੀ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਮੇਰੀ ਰਾਜ ਨੂੰ ਬਖਸ਼ ਦਿਓ, ਮੈਂ ਉਸ ਦੇ ਬਦਲੇ ਕੁੜੀਆਂ ਦਾ ਦਰਬਾਰ ਲਾ ਦਿਆਂਗਾ। ਪਹਿਲਾਂ ਰਾਜ ਤੇ ਫਿਰ ਦਰਬਾਰ। ਚੌਧਰੀ ਸਾਹਿਬ, ਤੁਹਾਡੀ ਇਹ ਇੱਛਾ ਕਦੇ ਵੀ ਪੂਰੀ ਨਹੀਂ ਹੋਣੀ। ਯਾਰਾਂ ਨਾਲ ਯਾਰੀ ਆ ਤੇ ਕੰਮ ਸਰਕਾਰੀ ਆ, ਮੋਤੀਆਂ ਵਾਲੇ ਉਹ ਕੀੜੀ ਦੇ ਵੀ ਪਰ ਨਿਕਲੇ ਆ। ਪਰ ਕੁਦਰਤ ਦਾ ਕੰਮ ਸ਼ਾਇਦ ਬੱਗੇ ਨਾਲੋਂ ਬਿਹਤਰ ਕੋਈ ਨਹੀਂ ਜਾਣਦਾ। ਸਿਟ ਡਾਊਨ ਪਲੀਜ਼। ਅੱਜ ਦੀ ਇਹ ਅਚਾਨਕ ਮੀਟਿੰਗ ਸੱਦਣ ਦਾ ਕਾਰਨ ਇਹ ਹੈ ਕਿ ਆਰਮੀ ਹੈੱਡਕੁਆਰਟਰ ਤੋਂ ਸੂਚਨਾ ਮਿਲੀ ਹੈ ਕਿ ਦੋ ਆਦਮੀ ਸ਼ਮਸ਼ੇਰ ਸਿੰਘ ਔਰ ਜਗਦੇਵ ਸਿੰਘ
बिना सूचना दिते भगौड़े हो गए है और राज की सारी पुलिस नूं सूचित कर दिता गया है। अपनी ये अहम ड्यूटी इस करके बनती है क्योंकि वह पिंड अपने डिस्ट्रिक्ट दे विच आउंदे है और इंस्पैक्टर सैनी तुहाडी इस स्पैशल ड्यूटी इस करके बनती है क्योंकि वह पिंड तुहाडे थाने दे अंडर आउंदे है। मैं तुहानूं यकीन दवाउंदा है सर कि मैं बगैर किसी दबाव दे विच आया अपनी ड्यूटी पूरी ईमानदारी नाल निभावांगा। इस मकसद लई फौज चों भज्जी सी उहदे बारे की सोचिया? हर काम दा उपर वाले ने एक वक्त मुकर कीता है जग्या, जद उसका हुक्म होया सारे काम अपने आप हो जाने। पर इत्थे बैठे कदों तक गन्ने चूपदे रहांगे? पिछले तीन दिनों तो एक मरला गन्नियां दा चूप दिता ही, ये कौन हो सकता है? और कुड़ियां दी आवाज सुन के एवें ना भावक हो जाया कर, किते पुलिस दी चाल ही ना होवे। नहीं यार, ये तो सच्ची कोई मुसीबत विच है। लगदा तैं जी है। हाँ। चल बाहर चल के वेख दे। चल। गड्डी चो बाहर आओ। ਕਿਹੜੇ ਹੋ ਤੁਸੀਂ? ਤੇਰੇ ਪਿਓ। ਕੁੱਤੇ ਛੱਡ ਮੈਨੂੰ, ਛੱਡ ਦੇ ਹਰਾਮੀਆਂ। ਮਾਰ ਦਿਆ ਓਏ। ਨਹੀਂ ਓ ਜੱਗਿਆ, ਇਹਦੇ ਗੋਲੀ ਨਾ ਮਾਰੀ, ਇਹਦੇ ਤੋਂ ਹਾਲੇ ਬਹੁਤ ਸਾਰੀ ਜਾਣਕਾਰੀ ਲੈਣੀ ਹੈ। ਤੇਰਾ ਘਰ ਕਿੱਥੇ? ਉਧਰ, ਇਹਨਾਂ ਕਮੀਨਿਆਂ ਨੇ ਮੇਰੇ ਬਾਪੂ ਨੂੰ ਉੱਥੇ ਕੈਦ ਕੀਤਾ ਹੋਇਆ। ਸੰਭਾਲ ਇਹਨੂੰ। ਓਏ ਪਿੰਡ ਵਾਲਿਓ, ਕੋਈ ਦਰਵਾਜ਼ਾ ਤੇ ਖੋਲੋ। ਬਾਪੂ ਤੂੰ ਠੀਕ ਤੇ ਹੈ ਨਾ ਪੁੱਤਰ? ਹਾਂ ਬਾਪੂ, ਮੈਂ ਬਿਲਕੁਲ ਠੀਕ ਹਾਂ। ਇਹ ਕੌਣ ਨੇ? ਬਾਪੂ, ਜੇ ਅੱਜ ਇਹ ਨਾ ਹੁੰਦੇ ਤਾਂ ਸ਼ਾਇਦ ਉਹ ਕੁੱਤੇ ਤੇਰੀ ਧੀ ਦੀ ਬੋਟੀ ਬੋਟੀ ਕਰ ਸੁੱਟਦੇ। ਦੱਸੋ ਓਏ, ਤੁਹਾਡੀ ਹੀਜੜਿਆਂ ਦੀ ਫੌਜ ਦਾ ਸਰਦਾਰ ਕੌਣ ਹੈ? ਚੌਧਰੀ ਬਘੇਲ ਸਿੰਘ ਉਰਫ ਬਗਾ। ਤਾਂ ਫੇਰ ਕੁੱਤਿਆਂ ਦੇ ਸਰਦਾਰ ਨੂੰ ਕਹਿ ਦੀ ਉਸ ਦੀ ਮੌਤ ਦੇ ਫਰਿਸ਼ਤੇ ਆਣ ਪਹੁੰਚੇ ਨੇ। ਜਦ ਤੱਕ ਸ਼ੇਰੂ ਨਾਲ ਉਸ ਦੀ ਮੁਲਾਕਾਤ ਨਹੀਂ ਹੁੰਦੀ, ਉਸ ਦੇ ਸਾਹਾਂ ਦੀ ਉਮਰ ਉਦੋਂ ਤੱਕ। ਤੁਸੀਂ ਤਾਂ ਸੱਚਮੁੱਚ ਫਰਿਸ਼ਤੇ ਹੋ ਪੁੱਤਰੋ, ਪਰ ਇੱਧਰ ਕਿਵੇਂ? ਦਰਅਸਲ ਬਾਪੂ ਜੀ, ਬੱਗੇ ਨਾਲ ਸਾਡਾ ਪੁਰਾਣਾ ਹਿਸਾਬ ਕਿਤਾਬ ਹੈ। ਬਾਪੂ ਵੀ ਕਹਿੰਦੇ ਹੋ ਤੇ ਦੱਸਦੇ ਵੀ ਕੁਝ ਨਹੀਂ? ਉਸੇ ਬੱਗੇ ਨੇ ਸ਼ੇਰੂ ਦੀ ਮਾਂ ਦਾ ਕਤਲ ਕੀਤਾ ਹੈ। Thank you.
माफ करता, तू कि जादूगरनी तो नहीं? जादूगरनी ने भाभी जिदे नाल प्यार होवे ओनू दिल दियां अखां पछाण ही लैंदियां ने। ते लगदे हथों ने वी दस सोणियो कि दिल दियां अखां नाल हुण किन्नू वेख रहे सी। चल हट, तैनू तां सारे अपने वर्गे ही लगदे ने। जे कहे तां तेरे विआह दी गल मैं चलावां, नहीं तां तेरे वीरे नूं तां चिट्ठी मैं अज ही लिख देनी। चल हट, मन तां तेरा अपना करदा चिट्ठी लिखण नूं, ते बहाने मेरे लगदे। ठीक है, जे हुण तूं मैनूं नहीं ना दसणा मैं तेरे नाल कदी नहीं बोलणा। मैं चल। ए भाभी नाराज हो गई, हुण ही दसदी आं। ओ इंस्पेक्टर ने। जी इंस्पेक्टर ने, तो उन्हां दा कोई नाम भी होना। इंस्पेक्टर मनजीत। ओ पिंड वाले ओ मैं लुटिया गया वे। राणू ए आवाजा केदियां ने? ए तां जस्सा है। जस्सा कौन? बग्गे दा आदमी। एहो जिहे होर भी ने, स्कूल दे कम रोकण लई सब नालों मूहरे सी। ओ किरपे चाचे, ओ मंगत चाचे, ओ कोई ता उठो, मेरी राज नु जबरदस्ती चुके ले गए। कल तक ये आप चौधरी दे कहन ते लोकां दीआं धीआं भैणां नु चुके लियांदा सी, अज अपने घर लगी ता पता लगा कि सेक की हुंदा। ए राज कौन है? इसे दे मंगेतर है। ओ पिंड वाले हो, कोई ता मदद करो, बग्गे ने मैनू बर्बाद करता। कोई भी इसदी मदद नहीं करेगा, एदे लई ता खुले दरवाजे भी बंद हो जाणगे। आओ आओ इंस्पेक्टर साहब। जा, दूसरी गोली पिस्तौल तो निकल गई ता सीना चीर देंगा। चौधरी मैं हीरे नूं गिरफ्तार करन आया, अज भी कोई अगाऊं जमानत करा रखी है ता दिखा। इंस्पेक्टर तेरे कोल की सबूत है कि हीरा खूनी है? हां सबूत, सबूत ता हुण अदालत विच ही देंगा। चलो ए हौलदारा, चल इहनूं थाने ले जाके लंबा पाई। जिथे भी सला मिला भुन के रख दे। क्योंकि यारा नाल यारी आ ते काम सरकारी आ, पर भुनण तो पहला मालको जे उहने शेरू कोल अपने भेद खोल ते फिर उधर तुसीं इंस्पैक्टर नूं भी नाराज कर लिया। अजे भी डुले बेला का कुछ नहीं बिगड़िया। मेरी मनो इंस्पैक्टर नूं मोड़ अपनी मुठी च बंद कर लो। एवें नहीं किसी ने कहा कि जिहदे हाथ च थानेदार ओही पिंड दा लाणेदार। ओए सब मैं आपे संभाल लूंगा, पर मैनू जस्से दी मौत दी खबर छेती तो छेती चाहीदी है। हेलो इंस्पैक्टर मनजीत। इंस्पैक्टर पूरे राज दी पुलिस इस वक्त मेरा पीछा कर रही है ना? अफसोस कि पुलिस की यह तमन्ना कदे पूरी नहीं होनी। खैर कम की गल सुनो, कल सेठ धर्मदास के घर कदे भी डाका पै सकता है। मैं अपने फर्ज लई कसम खाधी है इंस्पैक्टर, ते तुसी अपनी ड्यूटी लई देखदे जित किसदी होती है। हेलो हेलो, सत श्री अकाल इंस्पैक्टर साहब। आओ चौधरी साहब, तुसी थाने च, पर तुसी तां कहिंदे सी पुलिस वाले खुद तुहाडी सेवा विच हाजिर हो जांदे ने, पर ये खेड पुठी किवें? इंस्पेक्टर मैं एक जरूरी इतला देना है। अच्छा अच्छा, फिर भी तुसी साडे पुराने शुभ चिंतक हो। शेरू नौकरी तो फरार है, शायद मां दे खून दा बदला। ये तां पुलिस ने देखना है। खैर जिसने भी ये कमीनी हरकत कीती है वो तां डरे, पर तुसी ते निहायत ही शरीफ इंसान हो, तुसी की डरदे हो? ਤੁਹਾਨੂੰ ਡਰਨ ਦੀ ਕੀ ਲੋੜ ਹੈ? ਇੰਸਪੈਕਟਰ ਮੈਂ ਡਰ ਕੇ ਇੱਥੇ ਨਹੀਂ ਆਇਆ, ਇੱਕ ਸ਼ਹਿਰੀ ਹੋਣ ਦੇ ਨਾਤੇ ਆਪਣਾ ਫਰਜ਼ ਨਿਭਾਉਣਾ ਹੈ। ਇਸ ਮਦਦ ਲਈ ਬਹੁਤ ਬਹੁਤ ਸ਼ੁਕਰੀਆ। ਹੁਣ ਤੁਸੀਂ ਬੇਸ਼ੱਕ ਜਾ ਸਕਦੇ ਹੋ, ਮੇਰੇ ਕੋਲ ਇੰਨਾ ਟਾਈਮ ਨਹੀਂ ਕਿਉਂਕਿ ਮੈਨੂੰ ਇਹ ਖਬਰ ਹੁਣੇ SSP ਸਾਹਿਬ ਨੂੰ ਦੇਣੀ ਹੈ। May I come in, sir? Yes, come in. Sit down, please. Thank you. Inspector Saini, file तैयार हो गई? Yes, sir. File तो तैयार हो गई, sir.
पर सर शमशेर सिंह जो फौज विचों पगौड़ा हो गया सी उस दा फोन आया है कल सेठ धर्मदास दे डाका मारेगा। तुसी फिकर ना करो अपनी सारी फोर्स सेठ साहब दी कोठी ते लगा दियो लोड पई तो होर फोर्स दा इंतजाम हो जाएगा डीएसपी तुहाडे नाल होणगे। क्यों सेठ धर्मदास मैनू पछाणदा है? मैं भी किसे नू पछाणदा ए उस आदमी दे खून दी आखरी बूंद है सेठ धर्मदास जिस दी दौलत पा के तू मामूली आदमी दा सेठ बनया सी। क्यों पछाणिया? मैं नहीं भाई किसे नू पछाणदा। नहीं ओ जग्गिया नहीं सेठ जी दे नाल इह जिहा सलूक ना कर। क्यों सेठ जे तू मार तो बचना चाहना है ता अपने कर कमलां दे नाल इस सरकारी कागज ते दस्तखत कर। ठीक ठीक अफसोस दी गल है ओ दो ऐसे अफसर जिन्हां दे पुलिस फोर्स नूं मान है जिन्हां दी बहादुरी दीआं मिसालां दित्तीआं जांदीआं उहनां दी मौजूदगी विच शेर वर्गा मामूली आदमी पूरी पुलिस फोर्स दीआं अखां च कट्टा पा गया है। इंस्पैक्टर सैनी मैनूं 24 घंटे दे अंदर अंदर शेरू दी गिरफ्तारी चाहीदी है जे ओह नहीं मिलदा ਤਾਂ ਉਸਦੇ ਸਾਰੇ ਪਰਿਵਾਰ ਨੂੰ ਫੜ ਕੇ ਲੋਕਾਂ ਵਿੱਚ ਛੁੱਟ ਦਿਓ। ਇਟਸ ਮਾਈ ਆਰਡਰ। ਤੈਨੂੰ ਸਾਰੀ ਸਚਾਈ ਸ਼ੇਰੂ ਨੂੰ ਆਪ ਜਾ ਕੇ ਦੱਸ ਦੇਣੀ ਚਾਹੀਦੀ ਹੈ ਕਿਤੇ ਸ਼ੇਰੂ ਇਹ ਨਾ ਸਮਝ ਲਵੇ ਕਿ ਮੋਹਣੀ ਔਖੇ ਵੇਲੇ ਸਾਥ ਛੱਡ ਗਈ। ਹਾਂ ਹਾਂ ਮੈਨੂੰ ਸਾਰੀ ਸਚਾਈ ਸ਼ੇਰੂ ਨੂੰ ਦੱਸ ਦੇਣੀ ਚਾਹੀਦੀ ਹੈ। ਮੈਂ ਜ਼ਰੂਰ ਜਾਵਾਂਗੀ। हाले सुती नहीं मां जब तक मैं शेरू सब कुछ दस नहीं देंदी उदो तक मेरे दिल नु चैन नहीं आना। तीए तू चौधरी ना टक्कर ना ले वो बहुत बुरा आदमी है। मां तेरी मोनी हुन पहला वाली मोनी नहीं रही जे चंडी राक्षस नु मार सकदी है ते की तेरी भी चौधरी ने टक्कर नहीं ले सकदी। तीए इस हनेरे विच वो भी कल्ली। मां पाप खत्म कर ले गुरु गोबिंद सिंह जी ने अपने चारे साहिबजादे वार दिते सी तू अपनी धी नू रोई जानी हे वाहिगुरु मेरी धी दी रखवाली करी। मैं तुहानू ही मिलन आया लगदा तेरा रात बराते गलियां च घूमण दा शौक हले पूरा नहीं होया। भुल गया किवें लोकां दे दरां ते जा जा के तू अपनी मगेतर दी इज्जत वास्ते दुहाइयां देंदा फिरदा सीगा। अज मैं गलियां विच ना तां घूमण दा शौक पूरा करन आया ते ना ही किसे दी धी भैण दी इज्जत लुटन आया। मैं तो पहला ही बर्बाद हो गया मोनी जी। मैं तो शेरू नू लभ रहा हूं ते शेरू तक मैनू तुसी पुजा सकते। लो भाई तुसी मेरे की दौलत खोनी है मैं तो आप ही तोड़े ना कर देती है। वारी दौलत तेरे भी खेल निराले ने कदे सजे हाथ कदे खब्बे हाथ। वारी दौलत वारी दौलत वारी दौलत वारी दौलत वारी दौलत वारी दौलत। मोनी तू इस वेले इत्थे ओ भी जस्से के नाल। मैं तेनू एक जरूरी खबर देनी सी। जस्सा राह विच मिल गया ते जिद करन लग पिया कि तेनू मिलना मैं नाल लै आई। इहदा हाल वी तेरे वर्गा है। मैनू माफ कर दे शेरू। कोई गल नहीं जस्सा फिकर ना कर तेरा ए दुरुस्त आई। हां मुनी की खबर लेके आई है? उसने बापू जी ते राणू नू कैद कर लिया नाले घर नू सील कर लिया। अमरू उसने तू किसी स्कीम बारे गल कर रहा सी। स्कीम ता मोतियां वाले ओ इदां दी आ के एक पंथ दो काज यानी के एक तीर दो शिकार। जरा खुल के दस। देखो इधर ता तुसी राणू ते अख रखी हुई है हां ਤੇ ਉਧਰ ਤੁਸੀਂ ਜੱਸੇ ਨੂੰ ਆਪਣਾ ਦੁਸ਼ਮਣ ਬਣਾ ਲਿਆ। ਹੁਣ ਸਾਨੂੰ ਕੋਈ ਇਦਾਂ ਦਾ ਕੰਮ ਕਰਨਾ ਚਾਹੀਦਾ ਜਿਹਦੇ ਨਾਲ ਸ਼ੇਰੂ ਦੇ ਦਿਲ ਦੀ ਨਫ਼ਰਤ ਥੋੜੀ ਘਟ ਜੇ। ਉਹ ਕਿਵੇਂ? ਦੇਖੋ ਸਰਪੰਚ ਤੇ ਰਾਣੋ ਨੂੰ ਫੜਿਆ ਹੋਇਆ ਪੁਲਿਸ ਨੇ
ਤੇ ਮਿਨਿਸਟਰ ਸਾਹਿਬ ਨੇ ਤੁਹਾਡੇ ਰਿਸ਼ਤੇਦਾਰ ਆਪਾਂ ਮਿਨਿਸਟਰ ਸਾਹਿਬ ਦੀ ਸਿਫਾਰਿਸ਼ ਨਾਲ ਸਰਪੰਚ ਹੁਣਾਂ ਨੂੰ ਛਡਾ ਲੈਂਦੇ ਆ ਗੱਲ ਤਾਂ ਤੇਰੀ ਦਿਲ ਨੂੰ ਲੱਗਦੀ ਹੈ ਅੱਗੇ ਚੱਲ ਇੱਕ ਤਾਂ ਇਹਦੇ ਨਾਲ ਸਰਪੰਚ ਜਿਹੜਾ ਹੁਣ ਤੱਕ ਤੁਹਾਨੂੰ ਗਲਤ ਸਮਝਦਾ ਆ ਰਿਹਾ ਉਹ ਗਲਤ ਨਹੀਂ ਸਮਝੂ ਤੇ ਉਸ ਤੋਂ ਬਾਅਦ ਯਾਰਾਂ ਨਾਲ ਯਾਰੀ ਆ ਤੇ ਕੰਮ ਸਰਕਾਰੀ ਆ ਤੇ ਉਸ ਤੋਂ ਪਿੱਛੋਂ ਜਿਹੜਾ ਕੰਮ ਅਸੀਂ ਕਰਨਾ ਉਹਦੇ ਬਾਰੇ ਕਿਸੇ ਨੂੰ ਸ਼ੱਕ ਨਹੀਂ ਪੈਣੀ ਇੱਧਰ ਰਾਣੋ ਤੁਹਾਡੇ ਮਖਮਲੀ ਗੱਦਿਆਂ ਤੇ ਉਧਰ ਬੁੜੇ ਨੂੰ ਹੱਟ ਹੈ ਬਾਕੀ ਬਚਿਆ ਸ਼ੇਰੂ ਜਦ ਟੱਬਰ ਹੀ ਹਰਦਾਰ ਪਹੁੰਚਾਤਾ ਤੇ ਸ਼ੇਰੂ ਨੇ ਪਿੰਡ ਰਹਿ ਕੇ ਕੀ ਕਰਨਾ ਅਮਰੂ ਤੂੰ ਜੀਪ ਬਾਹਰ ਕੱਢ ਆਪਾਂ ਦੋਨੋਂ ਚੱਲਦੇ ਹਾਂ ਤੂੰ ਸ਼ੇਰ ਨੂੰ ਜ਼ਖਮੀ ਕਰਕੇ ਛੱਡ ਦਿੱਤਾ ਸੀ ਸ਼ੇਰੂ ਸ਼ਾਇਦ ਤੈਨੂੰ ਪਤਾ ਨਹੀਂ ਕਿ ਜ਼ਖਮੀ ਸ਼ੇਰ ਹੋਰ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ ਰੁਕ ਜਾ ਚੰਨੀਏ ਕਦੇ ਮੇਰੀ ਗੱਲ ਵੀ ਸੁਣ ਲਿਆ ਕਰ ਜਦੋਂ ਦਾ ਤੈਨੂੰ ਦੇਖਿਆ ਨਾ ਦਿਨ ਨੂੰ ਚੈਨ ਆਉਂਦਾ ਨਾ ਰਾਤ ਨੂੰ ਨੀਂਦ ਲੱਗਦਾ ਤੇਰੇ ਪਿਆਰ ਨੇ ਜਾਦੂ ਜਿਹਾ ਕੀਤਾ ਮੇਰੇ ਦਿਲ ਤੇ ਅੱਛਾ ਜੀ ਹਾਂ ਦਿਲ ਤਾਂ ਮੇਰਾ ਵੀ ਇਹੀ ਕਰਦਾ ਕਿ ਉਮਰ ਭਰ ਤੇਰੀਆਂ ਬਾਹਾਂ ਚ ਆ ਕੇ ਬਸ ਜਾਵਾਂ ਪਰ ਕੀ ਕਰਾਂ ਬਾਪੂ ਤੋਂ ਬਹੁਤ ਡਰ ਲੱਗਦਾ ਬਾਪੂ ਤੋਂ ਡਰ ਲੱਗਦਾ ਫਿਰ ਕੀ ਹੋਇਆ ਕੱਲ ਬਾਪੂ ਤੋਂ ਅੱਖ ਬਚਾ ਕੇ 5 ਵਜੇ ਕਮਾਦਾਂ ਦੇ ਖੇਤਾਂ ਚ ਆ ਜਾਵੀਂ ਮੈਂ ਤੇਰੀ ਇੱਥੇ ਹੀ ਇੰਤਜ਼ਾਰ ਕਰਾਂਗਾ ਆ ਜਾਵੀਂ ਵੇਖੀ ਕਿਤੇ ਚੋਰ ਸਮਝ ਕੇ ਮੈਨੂੰ ਜੱਟ ਹੀ ਨਾ ਕੁੱਟ ਦੇਣ ਇੰਸਪੈਕਟਰ ਸੈਣੀ ਤੁਹਾਡੇ ਕੋਲ ਚਿੱਠੀ ਕੌਣ ਲੈ ਕੇ ਆਇਆ ਸਰਪੰਚ ਦੇ ਪਿੰਡ ਦਾ ਚੌਧਰੀ ਹੈ ਹੁਣੇ ਹੁਣੇ ਉਹ ਮਨਿਸਟਰ ਸਾਹਿਬ ਦੀ ਚਿੱਠੀ ਦੇ ਕੇ ਗਿਆ ਮੈਂ ਦੇਖ ਲਵਾਂਗਾ ਹੈਲੋ ਐਸਪੀ ਹੈੱਡਕੁਆਰਟਰ ਹੀਅਰ ਮੰਤਰੀ ਜੀ ਸਤਿ ਸ਼੍ਰੀ ਅਕਾਲ ਹਾਂਜੀ ਜਨਾਬ ਠੀਕ ਠਾਕ ਹੈ ਲਓ ਜਨਾਬ ਹੁਣੇ ਹੋਰ ਕੋਈ ਸੇਵਾ ਦੱਸੋ ਜੀ ਹਾਂਜੀ ਓਕੇ ਸਰ ਸਤਿ ਸ਼੍ਰੀ ਅਕਾਲ ਬਾਏ ਮਨਜੀਤ ਸੈਣੀ ਕਾਨੂੰਨ ਦੇ ਰਖਵਾਲੇ ਤਾਂ ਕਹਿੰਦੇ ਆ ਮੁਜਰਮਾਂ ਨੂੰ ਫੜੋ ਪਰ ਕਾਨੂੰਨ ਬਣਾਉਣ ਵਾਲੇ ਕਹਿੰਦੇ ਆ ਮੁਜਰਮਾਂ ਨੂੰ ਛੱਡੋ ਇਸ ਕਰਕੇ ਤੁਸੀਂ ਉਹਨਾਂ ਦੋਨਾਂ ਨੂੰ ਛੱਡ ਦਿਓ ਓਕੇ ਸਰ ਅਮਰੂ ਜ਼ਿਆਦਾ ਲਾਲਚ ਨਹੀਂ ਕਰੀਦਾ ਮਤਾ ਦਿਮਾਗ ਹੀ ਘੁੰਮ ਜਾ ਇਹ ਤਾਂ ਅਜੇ ਜਸ਼ਨ ਦੀ ਸ਼ੁਰੂਆਤ ਆ ਮੋਤੀਆਂ ਵਾਲਿਓ ਅਸਲੀ ਜਸ਼ਨ ਤਾਂ ਉਦੋਂ ਹੋਊ ਜਦੋਂ ਰਾਣੋ ਤੁਹਾਡੀ ਰਾਣੀ ਬਣੂ ਮੈਨੂੰ ਦੱਸੋ ਕੀ ਹੁਕਮ ਸਰਪੰਚ ਤੇ ਰਾਣੋ ਥਾਣਿਓ ਸਿੱਧੇ ਹਵੇਲੀ ਪਹੁੰਚਣੇ ਚਾਹੀਦੇ ਆ ਪਹੁੰਚ ਜਾਣਗੇ ਫੇਰ ਵੇਖੀ ਸ਼ੇਰੂ ਨੂੰ ਮੈਂ ਕਿਵੇਂ ਤਿੱਕੜੀ ਵਾਲਾ ਨਾਚ ਨਚਾਉਣਾ ਹੈ ਨਾਚ ਤੋਂ ਯਾਦ ਆਇਆ ਮੋਤੀਆਂ ਵਾਲਿਓ ਕਿ ਨੱਚਣ ਨੂੰ ਰਾਣੋ ਵੀ ਪਿੰਡ 'ਚ ਕਿਸੇ ਤੋਂ ਘੱਟ ਨਹੀਂ ਪਹਿਲਾਂ ਵੇਖਾਂਗੇ ਉਹਦਾ ਨਾਚ ਗਾਣਾ ਫਿਰ ਲੁੱਟਾਂਗੇ ਸ਼ਰਾਬ ਤੇ ਸ਼ਬਾਬ ਦੇ ਬੁੱਲੇ ਮੋਤੀਆਂ ਵਾਲਿਓ ਮੈਨੂੰ ਦਿਓ ਹੁਕਮ ਤੇ ਮੈਂ ਹੁਣ ਚੱਲਦਾ ਹਾਂ ਤੂੰ ਜਾ ਮੁਝੇ ਦੁਨੀਆ ਵਾਲਿਓ ਯਾਰਾਂ ਨਾਲ ਯਾਰੀ ਆ ਤੇ ਕੰਮ ਸਰਕਾਰੀ ਆ ਕਮਾਲ ਬੀਬੀ ਜੀ ਤੁਸੀਂ ਪਸਤੌਲ ਚੁੱਕੀ ਫਿਰਦੇ ਹੋ ਸੁੱਖ ਹੈ ਰੁਕ ਜਾ ਅਮਰੂ ਤੂੰ ਇਸ ਹਵੇਲੀ ਚੋਂ ਇੱਕ ਕਦਮ ਵੀ ਬਾਹਰ ਨਹੀਂ ਕੱਢੇਗਾ ਇਹ ਹਵੇਲੀ ਆ ਕੋਈ ਕੈਦਖਾਨਾ ਤਾਂ ਨਹੀਂ ਬਕਵਾਸ ਬੰਦ ਕਰ ਨੌਕਰ ਹੋ ਕੇ ਮਾਲਕਾਂ ਅੱਗੇ ਚਬੜ ਚਬੜ ਬੋਲਦਾ ਐਡੀ ਵੱਡੀ ਗੱਲ ਤੇ ਅਮਰੂ ਨੂੰ ਅੱਜ ਤੱਕ ਚੌਧਰੀ ਹੋਰਾਂ ਨੇ ਨਹੀਂ ਆਖੀ ਪਮੀ ਅਮਰੂ ਨੂੰ ਜਾਣ ਦੇ ਉਹ ਬਹੁਤ ਜ਼ਰੂਰੀ ਕੰਮ ਚੱਲਿਆ ਤੁਹਾਡੇ ਸਾਰੇ ਜ਼ਰੂਰੀ ਕੰਮ ਮੈਂ ਸੁਣ ਚੁੱਕੀ ਹਾਂ ਅਮਰੂ ਕੰਨ ਖੋਲ ਕੇ ਸੁਣ ਲੈ ਜਦ ਤੱਕ ਸਰਪੰਚ ਸਾਹਿਬ ਤੇ ਰਾਣੋ ਘਰ ਵਿੱਚ ਨਹੀਂ ਪਹੁੰਚ ਜਾਂਦੇ ਤੂੰ ਇਸ ਹਵੇਲੀ ਵਿੱਚੋਂ ਇੱਕ ਕਦਮ ਵੀ ਬਾਹਰ ਨਹੀਂ ਕੱਢੇਗਾ ਪੰਮੇ ਅਮਰੂ ਦਾ ਰਸਤਾ ਛੱਡ ਦੇ ਅਮਰੂ ਤੂੰ ਜਾ ਆ ਮੋਤੀਆਂ ਵਾਲਿਓ ਪਹਿਲਾਂ ਆਪਣੇ ਟੱਬਰ 'ਚ ਰਹਿ ਕਰ ਲਓ ਕਿਤੇ ਐਵੇਂ ਗਰੀਬ ਬੰਦੇ ਨੂੰ ਨਾ ਰਗੜਾ ਦਿਓ ਅਮਰੂ ਤੂੰ ਜਾ ਜਨਾਨਿਆਂ ਦੇ ਹੱਥ 'ਚ ਹਥਿਆਰ ਖਲੋਣਾ ਹੀ ਹੁੰਦਾ ਹੈ ਉਹ ਖੇਲ ਤਾਂ ਸਕਦੀਆਂ ਪਰ ਚਲਾ ਨਹੀਂ ਸਕਦੀਆਂ ਜੋ ਹੁਕਮ ਰੁਕ ਜਾ ਅਮਰੂ ਗੋਲੀ ਵੱਜਣ ਨੂੰ ਦੇਰ ਨਹੀਂ ਲੱਗਦੀ ਯਾਰਾਂ ਨਾਲ ਯਾਰੀ ਆ ਮੋਤੀਆਂ ਵਾਲਿਆਂ ਦਾ ਹੁਕਮ ਆ ਹੁਣ ਤਾਂ ਜਾਣਾ ਹੀ ਪੈਣਾ ਕਿਉਂਕਿ ਕੰਮ ਸਰਕਾਰੀ ਆ ਅਮਰੂ ਮੋਤੀਆਂ ਵਾਲਿਓ ਅਮਰੂ
ਨਹੀਂ ਅਮਰੂ ਨਹੀਂ, ਤੂੰ ਮੈਨੂੰ ਛੱਡ ਕੇ ਨਹੀਂ ਜਾ ਸਕਦਾ। ਤੂੰ ਹੀ ਤਾਂ ਕਹਿੰਦਾ ਹੁੰਦਾ ਸੀ ਯਾਰਾਂ ਨਾਲ ਹੀ ਯਾਰੀ ਹੈ। ਮੋਤੀ ਆ ਰਿਹਾ, ਮੈਂ ਤਾਂ ਹੁਣ ਵੀ ਨਹੀਂ ਮੁਰਕਰ। ਯਾਰਾਂ ਨਾਲ ਯਾਰੀ ਆ ਤੇ ਕੰਮ ਸਰਕਾਰੀ ਆ, ਸ਼ਾਇਦ ਮੇਰੇ ਕਰਮਾਂ ਦੀ ਇਹੀ ਸਜ਼ਾ ਸੀ, ਇਹੀ ਸਜ਼ਾ ਸੀ, ਇਹੀ ਸਜ਼ਾ ਸੀ। ਅਮਰੂ, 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 ਮੇਰੇ ਦੋਸਤ, ਇਸ ਹਵੇਲੀ ਦੀ ਸ਼ਾਨ ਸ਼ੌਕਤ ਦੀ ਖਾਤਰ ਮੈਂ ਤੇਰੇ ਸੰਸਕਾਰ ਵੀ ਪੂਰੇ ਨਹੀਂ ਕਰ ਸਕਦਾ। ਮੈਨੂੰ ਮੈਨੂੰ ਮਾਫ ਕਰੀ ਦੋਸਤ, ਮਾਫ ਕਰੀ। ਮੰਮੀ, ਅੱਜ ਤੱਕ ਤੇਰੀ ਹਰ ਗੁਸਤਾਖੀ ਨੂੰ ਬੱਗਾ ਮਾਫ ਕਰਦਾ ਆਇਆ ਹੈ, ਪਰ ਅੱਜ ਤੇਰੀ ਗੁਸਤਾਖੀਆਂ ਦੀ ਇੰਤਹਾ ਹੋ ਚੁੱਕੀ ਹੈ। ਅੱਜ ਤੂੰ ਬੱਗੇ ਦੀ ਸੱਜੀ ਬਾਂਹ ਵੱਢ ਸੁੱਟੀ ਹੈ। ਤੇਰੀ ਇਸ ਗੁਸਤਾਖੀ ਨੂੰ ਬੱਗਾ ਕਦੇ ਮਾਫ ਨਹੀਂ ਕਰੇਗਾ, ਕਦੇ ਮਾਫ ਨਹੀਂ ਕਰੇਗਾ। ਗੁਸਤਾਖੀ ਨਹੀਂ ਚੌਧਰੀ, ਮੈਂ ਤਾਂ ਤੈਨੂੰ ਸਿਰਫ ਇਹ ਦੱਸਣਾ ਚਾਹੁੰਦੀ ਸੀ ਕਿ ਹਥਿਆਰ ਤਾਂ ਆਖੇ ਹਥਿਆਰ ਹੀ ਹੁੰਦਾ, ਭਾਵੇਂ ਉਹ ਕਿਸੇ ਦੇ ਵੀ ਹੱਥ ਵਿੱਚ ਹੋਵੇ। ਮੈਂ ਆਪਣੇ ਗੁਨਾਹ ਤੋਂ ਇਨਕਾਰ ਨਹੀਂ ਕਰਦੀ, ਮੈਂ ਖੁਦ ਥਾਣੇ ਜਾ ਕੇ ਪੁਲਿਸ ਨੂੰ ਇਤਲਾਹ ਦੇਵਾਂਗੀ। ਰੁਕ ਜਾ ਬਦਕਾਰੇ, ਅੱਜ ਤੱਕ ਕਿਸੇ ਪੁਲਿਸ ਅਫਸਰ ਦੀ ਇੰਨੀ ਹਿੰਮਤ ਨਹੀਂ ਪਈ ਕਿ ਹਵੇਲੀ ਵੱਲ ਅੱਖ ਭਰ ਕੇ ਵੀ ਵੇਖ ਸਕੇ। ਤੇਰੀ ਇੰਨੀ ਹਿੰਮਤ ਕਿ ਤੂੰ ਇਸ ਹਵੇਲੀ ਦੀ ਸ਼ਾਨ ਸ਼ੌਕਤ ਨੂੰ ਮਿੱਟੀ ਵਿੱਚ ਮਿਲਾਉਣ ਚੱਲੀ ਹੈ। ਚੱਲ ਅੰਦਰ। ਗੋ ਗਿਆ ਚੌਧਰੀ ਸਾਹਿਬ, ਅੱਜ ਤੋਂ ਬਾਅਦ ਇਸ ਔਰਤ ਦਾ ਹਵੇਲੀ ਚੋਂ ਨਿਕਲਣਾ ਬੰਦ ਕਰ ਦੇ। ਇਹਨੂੰ ਵੀ ਪਤਾ ਲੱਗੇ ਕਿ ਬੱਗੇ ਨਾਲ ਬਗਾਵਤ ਕਰਨ ਦਾ ਅੰਜਾਮ ਕੀ ਹੁੰਦਾ ਹੈ। ਜੋ ਕਹੋ ਚੌਧਰੀ ਸਾਹਿਬ। ਗੋਕਾ, ਇਹ ਅੱਜ ਕਿਹਦੀ ਕਮਬਖਤੀ ਆ ਗਈ? ਤੈਨੂੰ ਪਤਾ 2 ਘੰਟੇ ਹੋ ਗਏ ਮੈਨੂੰ ਉਡੀਕਦੇ ਨੂੰ। ਬਾਪੂ ਘਰੋਂ ਨਿਕਲੇ ਨਹੀਂ, ਪਤਾ ਮੈਂ ਬਹਾਨਾ ਕਰਕੇ ਆਈ ਹਾਂ। ਬਹਾਨਾ? ਉਹ ਕਿਹੜਾ? ਮੈਂ ਬਾਪੂ ਨੂੰ ਮੱਥਾ ਟੇਕਣ ਦਾ ਬਹਾਨਾ ਕਰਕੇ ਆਈ ਹਾਂ। ਅੱਛਾ ਜੀ, ਹੱਟ ਪਰੇ ਕੋਈ ਦੇਖ ਲੂਗਾ। ਦੇਖ ਲੂ ਤਾਂ ਦੇਖ ਲੈਣ ਦੇ, ਸਾਨੂੰ ਕਿਸ ਦਾ ਡਰ ਮਾਰਿਆ? ਯੈਸ ਸਰ, ਤੁਸੀਂ ਬਿਲਕੁਲ ਬੇਫਿਕਰ ਰਹੋ ਜੀ, ਮੈਂ ਆਪੇ ਸੰਭਾਲ ਲਵਾਂਗਾ। ਇੰਸਪੈਕਟਰ, ਮੈਂ ਕੰਪਲੇਂਟ ਲਿਖਾਉਣਾ ਹੈ। ਜਿੱਥੋਂ ਤੱਕ ਮੇਰੀ ਯਾਦਾਸ਼ਤ ਕੰਮ ਕਰਦੀ ਹੈ, ਤੁਸੀਂ ਇੱਕ ਵਾਰ ਕਿਹਾ ਸੀ ਕਿ ਤੁਸੀਂ ਆਪਣੇ ਤਮਾਮ ਫੈਸਲੇ ਖੁਦ ਹੀ ਕਰ ਲੈਂਦੇ ਹੋ, ਫਿਰ ਅੱਜ ਅਚਾਨਕ ਪੁਲਿਸ ਦੀ ਜ਼ਰੂਰਤ ਕਿਵੇਂ ਪੈ ਗਈ? ਮੇਰੇ ਕੋਲ ਬੇਕਾਰ ਦੀਆਂ ਗੱਲਾਂ ਦਾ ਵਕਤ ਨਹੀਂ ਹੈ ਇੰਸਪੈਕਟਰ। ਇਹ ਫਜ਼ੂਲ ਦੀਆਂ ਗੱਲਾਂ ਨਹੀਂ ਹੈ ਚੌਧਰੀ ਸਾਹਿਬ, ਤੁਹਾਡੇ ਹੀ ਲਫ਼ਜ਼ ਨੇ ਜੋ ਮੈਂ ਦੁਹਰਾਏ ਨੇ। ਖੈਰ, ਮਾਮਲਾ ਕੀ ਹੈ ਇੰਸਪੈਕਟਰ? ਕੱਲ੍ਹ ਰਾਤ ਤੋਂ ਮੇਰਾ ਆਦਮੀ ਅਮਰੂ ਗੁੰਮ ਹੈ। ਸਾਰੇ ਟਿਕਾਣੇ ਜਿੱਥੇ ਉਹਦੇ ਹੋਣ ਦੀ ਉਮੀਦ ਸੀ ਭਾਲੇ ਜਾ ਚੁੱਕੇ ਹਨ, ਪਰ ਉਹਦਾ ਕੁਝ ਵੀ ਪਤਾ ਨਹੀਂ। ਮੈਨੂੰ ਤਾਂ ਪੂਰਾ ਸ਼ੱਕ ਹੈ ਕਿ ਕਿਸੇ ਨੇ ਉਹਦਾ ਕਤਲ ਕਰ ਦਿੱਤਾ ਹੈ। ਸੁਣ ਕੇ ਹੈਰਾਨੀ ਹੋਈ ਕਿ ਤੁਹਾਡੇ ਜਿਸ ਬੰਦੇ ਤੋਂ ਸਾਰਾ ਪਿੰਡ ਡਰਦਾ ਹੈ ਉਸੇ ਦਾ ਕਤਲ ਹੋ ਗਿਆ। ਤੁਹਾਨੂੰ ਕਿਸੇ ਤੇ ਸ਼ੱਕ ਹੈ? ਮੈਨੂੰ ਸ਼ੇਰੂ ਤੇ ਸ਼ੱਕ ਹੈ। ਮਾਫ ਕਰਨਾ ਚੌਧਰੀ ਸਾਹਿਬ, ਇਹ ਸ਼ੇਰੂ ਨਾਲ ਅਚਾਨਕ ਇੰਨੀ ਦੁਸ਼ਮਣੀ ਕਿਉਂ? ਜਦੋਂ ਉਹ ਫੌਜ ਚੋਂ ਫਰਾਰ ਹੋਇਆ ਸੀ ਤਦ ਵੀ ਤੁਸੀਂ ਪਹਿਲਾਂ ਖਬਰ ਦੇਣ ਆਏ ਸੀ, ਤੇ ਹੁਣ ਅਮਰੂ ਲਾਪਤਾ ਹੈ ਤਾਂ ਤਦ ਵੀ ਸ਼ੱਕ ਸ਼ੇਰੂ ਤੇ ਹੀ ਕੀਤਾ ਜਾ ਰਿਹਾ। ਜਨਾਬ ਦੀ ਕੋਈ ਜਾਤੀ ਦੁਸ਼ਮਣੀ ਤੇ ਨਹੀਂ ਸ਼ੇਰੂ ਨਾਲ? ਮੈਂ ਕੁਝ ਨਹੀਂ ਜਾਣਦਾ ਇੰਸਪੈਕਟਰ, ਛੇਤੀ ਤੋਂ ਛੇਤੀ ਅਮਰੂ ਨੂੰ ਲੱਭਣ ਦੀ ਖੇਚਲ ਕਰੋ, ਮੈਂ ਕੱਲ ਫੇਰ ਆਵਾਂਗਾ। ਚਲੋ ਏ ਦਿਲ ਲੁੱਟ ਕੇ ਲੈ ਗਈ ਮੇਰੀ ਕਾਲੀ ਕਲੂਟੀ ਮਾਣੋ। ਅਮਰੂ ਜੀ, ਮਾਲਕ ਤੇਰੀ ਮਾਲਕਣ ਕਿੱਥੇ ਹੈ? ਮਾਲਕਣ ਤੋਂ ਜੀ ਸਕੂਲ ਪੜਾਣੇ ਗਈ ਹੈ। ਚੱਲ ਫਿਰ ਸਫਾਈ ਛੱਡ ਤੇ ਜਸ਼ਨ ਦੀ ਤਿਆਰੀ ਕਰ, ਅੱਜ ਸਾਰੇ ਰਲ ਕੇ ਬੁੱਲੇ ਲੁੱਟਾਂਗੇ ਸ਼ਰਾਬ ਤੇ ਸ਼ਵਾਬ ਦੇ। ਚੱਲ ਹੁਕਮ ਮਾਲਕ। ਕੋ ਗਿਆ, ਤੈਨੂੰ ਜੋ ਕੰਮ ਕਿਹਾ ਹੋ ਜਾਣਾ ਚਾਹੀਦਾ, ਖਾਲੀ ਹੱਥ ਆ ਕੇ ਆਪਣੀ ਮਨਹੂਸ ਸ਼ਕਲ ਨਾ ਮੈਨੂੰ ਵਿਖਾਈ, ਕੰਮ ਹੁਸ਼ਿਆਰੀ ਨਾ ਕਰੀ। ਚੱਲ ਤੁਸੀਂ ਜਸ਼ਨ ਦੀ ਤਿਆਰੀ ਕਰੋ ਮਾਲਕੋ, ਗੋਗਾ ਕਿਹਾ ਤੇ ਆਇਆ।
ਆ ਜਾਣਾ ਸੀ ਉਹ ਮੈਨੂੰ ਤਾਂ ਪੁੱਤਰ ਦਿਸਦਾ ਹੀ ਨਹੀਂ ਮੈਂ ਤਾਂ ਆਖੋ ਨਾ ਚਲੋ ਮੈਂ ਤੁਹਾਨੂੰ ਪਾਰ ਕਰਾ ਦਾਂ ਬੜੀ ਦੇਰ ਕਰ ਦਿੱਤੀ ਹੈ ਹੁਣ ਤੱਕ ਤਾਂ ਉਹਨਾਂ ਨੂੰ ਆ ਹੀ ਜਾਣਾ ਚਾਹੀਦਾ ਸੀ ਕਹਿੰਦੇ ਹੈ ਨਹੀਂ ਉਹ ਪੁੱਤਰਾ ਰਾਣੋ ਧੀ ਨੂੰ ਚੌਧਰੀ ਦੇ ਆਦਮੀ ਚੁੱਕ ਕੇ ਲੈ ਗਏ ਨੇ ਮਾਸਟਰ ਨੇ ਜੀ ਰਾਣੋ ਨੂੰ ਬੱਗੇ ਦੇ ਬੰਦੇ ਚੁੱਕ ਕੇ ਲੈ ਗਏ ਨੇ ਚੱਕੇ ਲੈ ਕੇ ਤੂੰ ਚੌਧਰੀ ਦੇ ਘਰ ਤੇ ਨਜ਼ਰ ਰੱਖ ਤੇ ਮੈਂ ਹੁਣੇ ਥਾਣੇ ਜਾ ਕੇ ਰਿਪੋਰਟ ਦੇ ਕੇ ਆਉਂਦੀ ਇੱਕ ਮਿੰਟ ਤੂੰ ਸ਼ੇਰੂ ਨੂੰ ਖਬਰ ਦੇ ਦਿੱਤੀ ਬਾਪੂ ਜੀ ਨੇ ਵੀਰ ਜੀ ਨੂੰ ਸਭ ਕੁਝ ਦੱਸ ਦਿੱਤਾ ਚੌਧਰੀ ਸਾਹਿਬ ਲੈ ਆਂਦਾ ਤੁਹਾਡਾ ਸ਼ਿਕਾਰ ਆ ਚੱਕ ਉਹਨੂੰ ਚੰਗੀ ਤਰ੍ਹਾਂ ਸਜਾ ਕੇ ਸਵਾਰ ਕੇ ਸ਼ਿੰਗਾਰ ਕੇ ਲੈ ਕੇ ਆ ਤਾਂ ਕਿ ਅੱਜ ਦਾ ਜਸ਼ਨ ਸ਼ੇਰੂ ਦੀ ਜ਼ਿੰਦਗੀ ਦਾ ਆਖਰੀ ਜਸ਼ਨ ਬਣ ਸਕੇ ਠੀਕ ਹੈ ਚੌਧਰੀ ਸਾਹਿਬ ਮੈਂ ਜਾ ਕੇ ਜਸ਼ਨ ਦੀ ਤਿਆਰੀ ਕਰਕੇ ਆਉਂਦਾ ਇੰਸਪੈਕਟਰ ਸਾਹਿਬ ਚੌਧਰੀ ਦੇ ਆਦਮੀ ਰਾਣੋ ਨੂੰ ਚੁੱਕ ਕੇ ਲੈ ਗਏ ਓ ਮਾਈ ਗੋਡ ਮੁਰਸ਼ੀ ਜਲਦੀ ਗਾਰਡ ਭੇਜ ਨੱਚਣਾ ਬਦਲੇ
ਮਮੀ ਹਟ ਜਾ ਮੇਰੇ ਰਸਤੇ ਚੋਂ, ਅੱਜ ਮੇਰਾ ਇੰਤਕਾਮ ਸ਼ਿਖਰ ਤੇ ਹੈ। ਬਸ ਚੌਧਰੀ ਬਸ, ਅੱਜ ਤੋਂ ਬਾਅਦ ਤੂੰ ਦੇਖੀ ਤੇਰੇ ਫਰਿਸ਼ਤੇ ਵੀ ਕਿਸੇ ਦੀ ਧੀ ਭੈਣ ਵੱਲ ਬੁਰੀ ਨਜ਼ਰ ਨਾਲ ਨਹੀਂ ਤੱਕਣਗੇ। ਜਦੋਂ ਕੁੱਤਾ ਆਪਣੇ ਮਾਲਕ ਨੂੰ ਭੌਂਕਣਾ ਸ਼ੁਰੂ ਕਰ ਦੇਵੇ ਨਾ, ਤਾਂ ਉਸ ਦਾ ਜਿਉਂਦਾ ਰਹਿਣਾ ਮਾਲਕ ਵਾਸਤੇ ਖਤਰਨਾਕ ਹੁੰਦਾ ਹੈ। ਜਵਾਨੀ ਮਾਨ ਸੋਣੀਏ ਤੂੰ ਮੇਰੀ ਕਿਤੇ ਮਾਨ ਸੋਣੀਆ।